गुरु साहब जी मुंदा संतोख सरम पचुले ध्यान की कहै बभूत खिंता काल कुआरी काया जोत डंडा परतीत मुंदा संतोख सरम पचुले ध्यान की करै बभूत खिंता काल कुआरी काया जुगत डंडा परतीत आई पंथे सगल जमाते मां जीता जग जीत आदेश तस आदेश आद नीर अनाद नाथ जुग जुग एको वेस आदेश तस आदेश आद नीर अनाद नाथ जुग जुग एको वेस वाहिगुरु जी का खालसा वाहिगुरु जी की फतेह सतनाम श्री वाहिगुरु साहिब जी मुंदा संतोख सरम पचुले ध्यान के करै बभूत सतगुरां दी पावन पवित्र हजूरी दे अंदर अमृत वेले सतगुरां दे दर्शन दीदार करन वास्ते सतगुरां नू नतमस्तक होण वास्ते हाजरी भरन वास्ते गुरु दरबार दे अंदर पहुंचे सतसंगी प्रेमी जनों गुरु ने रहमत गुरु ने बख्शिश गुरु ने दया कीती है। आप जी ने गुरु घर पहुंच करके सतगुरां दे दर्शन दीदार करके अपना जीवन सफल बनाया है। दीन दुनी दे मालक धन श्री गुरु नानक देव पातशाह महाराज साढ़े ते जपजी साहब की बाणी के द्वारा बख्शिश कर रहे हैं कृपा कर रहे हैं। सतगुरु अनंत बख्शिशां दे नाल सानू नवाज रहे ने अनंत सिख्यावां सतगुरु सानू प्रदान कर रहे हैं। जदों गुरबाणी पढ़ते हाँ प्रतीत यही हुंदा है जिवें माँ अपने बच्चे नू सांभदी है इदां ही गुरु की बाणी अपने सिख नू सांभदी है। बिल्कुल सादियां जीआं इह बातां ने भी ठंड होवे बहुत ज़्यादा ते माँ दे कोले पुत्र नू टकण वास्ते कोई महंगा कंबल रजाई आदि बस्तर ना होवे ते माँ अपने बच्चे नू बार बार घुट घुट के अपनी छाती नाल लाउंदी है अपनियां बाहां दे नाल उन्हूं ढकदी है कजदी है। मां माली हालत करके गरीब जरूर है
कंबल आदि वस्त्र आदि रजाई आदि नहीं खरीद के बच्चा ढक सकती। पर लेकिन मां अपनी छाती नाल ला के अपनियां बाहां नाल ढक के अपने बच्चे नू अपने जिस्म दा सेक दिंदी है, गर्मी दिंदी है। जतन मां दा इहो ही है कि मेरे पुत्तर नू ठंड ना लग जाए, मेरा पुत्र बीमार ना हो जाए, मेरे पुत्र नू कोई रोग ना उपज जावे। इस तरह भावे गर्मी होवे, मां नू आप भावे मच्छर लड़े, गर्मी लगे, कुछ होवे, सारी रात जागना पवे, लाइट है नहीं, पखा है नहीं, एसी है नहीं, कूलर हैगा नहीं है, पर मां सुती पई भी अपने पुत नू कपड़े दे नाल झल मारती रहिंदी है, मेरे पुत नू मच्छर न लड़े। मच्छर लड़ जाएगा तां भी बीमार हो जाएगा, जागेगा, नींद नहीं पूरी कर सकेगा। ते जे मेरे पुत्र नू गर्मी लगेगी ते नू पसीना आएगा, घबराहट होवेगी, गर्मी एहो जी वस्तु है। मां आप पसीने पसीनी हुई है, भिजी पई है, मच्छर भी लड़ रहा है, पर लेकिन अपने पुत दे उत्ते कपड़ा चल रही है भी इनू ना कुछ होवे। पुत नू भावे स्कूले तोरन लगी है ते भावे किसी कारज ते भेजन लगी है, मां सब तो पहला अपने इष्ट दे कोले दौड़ के जांदी है, भज के जांदी है, अरदास कराउंदी है कि हे परमात्मा मेरा पुत स्कूल चलिया है, मेरा पुत किसी कारज ते चलिया है, कृपा करी रस्ते दे विच इहदे अंग संग सहाई रवी। जिन्ना चिर पुत घरों बाहर रहिंदा है मां उन्ना चिर अपनी सुरती नूं कूंज दी तरह, जिवें कूंज बच्चे ते किसी होर देश च जम के आ जांदी है ते चोगा किते होर आके चुगदी है, पर मां दी जिहड़ी सुरत है, मां दी जिहड़ी याददस्त है, उही बच्चियां दी पालना करी जा रही है। इसे तरह बच्चा भावें स्कूल ते है, भावें परदेस है, भावें फौजी है, भावें कुछ भी नौकरी आदि रुजगार करता है। मैं कल भी बेनती कीती सी, परसों भी बेनती कीती सी भी पुत किन्ना भी निरादर करे मां दा ते मां उहदा बुरा नहीं मना सकती, मां नहीं बुरा मना सकती। उपरों उपरों मां कुछ कवे पर दिलों एहो ही कहेगी रब्बा इहदा ख्याल रखी। इस करके मां पुत बाहर गया है, परदेस गया है, स्कूल गया है, किते कारज ते गया है ते मां उहदी सुख शांति वास्ते दुआवां करदी है, अरदासां करदी है। इसे तरह जिहड़े संसार ते इह कुछ क कर्म ने, रीति रिवाज ने, इन्हां नूं वेख करके ते फिर जदों गुरु ग्रंथ साहिब सच्चे पातशाह दी हजूरी च बैठ के गुरु की बाणी नूं पढ़ीए ते इंज प्रतीत हुंदा है जिवें जन्म देण वाली मां साडा ख्याल रख रही है, इवें बाणी ख्याल रख रही है। बड़ी सादी जी उदाहरण है रोजमर्रा दी पेंडू जी,
किसी ने कुकड़ी रखी है, कुकड़ी दे थले आंडे पाए ने ते उन्ने चूचे कड़े ने बच्चे कड़े ने, बच्चे चूची दे कुकड़ी दे मगर जड़े चूचे ने वो भजे फिरदे ने चैं चैं करदे ने। अचानक आवारा फिरदा कुत्ता आ गया, बिल्ली आ गई, ते ए ते कुकड़ी नू भी पता है भी मेरी मौत है जे कुत्ता मैनू पै गया, ते ए ते कुकड़ी नू भी जानकारी है, ये तो कुकड़ी नू पता है भी जे ये कुत्ता जे बिल्ली सानू पवेगा ते जे ते ये मैनू पेगा वड्डी जान के मेरी भी मौत है। पर लेकिन मां ऐसी ममता है कि वह फटाफट अपने चूचिया नू अपने खंभा दे थले लैके लकाउण दा यतन करदी है, ते उहदे वल वेख के ये मन नू तीर वजदा आण के कुकड़ी दे वल भी ये सोचदी है भी जे मैं बच्चे लका लूंगी ते सब तो पहला मैनू मारेगा ना, ते जदों मैं मर जावांगी उस तों बाद बच्चियां नू मार दवे जां ना मार दवे पर मैं तो दुख नहीं ना वेख सकती, मां ते नहीं ना दुख वेख सकती बच्चियां दा। देखो है जानवर है पर लेकिन उन्हें भी पता मैं अपने बच्चे बचाने ने, है जानवर है सोझी कोई नहीं अकल कोई नहीं साडे वांगू बोलदी नहीं साडे वांगू खेडदी नहीं साडे वांगू वेखदी नहीं साडे वांगू रौला नहीं पाउंदी, पर लेकिन उन्हें भी पता है भी मैं अपने बच्चे बचाने ने। इस करके तमाम संसार दे विच ऐसे दृष्टांत अधारना एग्जैम्पलां हन जिन्हां नूं आपां पढ़ीए विचारीए सुनीए हिरदे च वसाईए टकाईए ते फिर किते धीरजता दे नाल सीतलता दे नाल किते चंगे ढंग दे नाल गुरु ग्रंथ साहिब सच्चे पातशाह जी दी हजूरी च बह जाईए ते किते बाणी पढ़न लग पईए ते इंज प्रतीत हुंदा जिवें गुरु की बाणी सानू मां वांगू लका रही होवे, इंज प्रतीत हुंदा जिवें गुरु की बाणी सानू मां वांगू सचेत कर रही होवे, सानू पलोस रही होवे, सानू सांभ रही होवे भी तुहानू कोई मार ना जावे तुहानू कोई खा ना जावे। ते जेकर बाणी नू पढ़न लग पईए फिर गुरबाणी नू विचारन लग पईए फिर ते फिर इस गल दा भरोसा हो जांदा है भी जिवें कुकड़ी नू ते कुकड़ी दे चूचियां नू कुत्ता पिया है इवें असीं भी मां दे बच्चे हाँ ते सानू भी काम रूपी कुत्ता पै गया है। गुरबाणी नू पढ़दियां पढ़दियां विचारदियां विचारदियां ही फिर ये बात आउंदी है भी ये मां अपने खंभ खलारदी है, ये कहिंदी मेरे पुत्रा मेरे खंभा विच आ जा मेरी गोदी च बह जा, हंकार रूपी बिल्ला तेरे दर ते आ खलोता ही ते इन्ने तेनू खा जाना ही, इन्ने खा जाना ही तेनू। ये जिवें बच्चा ठेडा लग के डिगदा सट लगदी दर्द हुंदी बड़ा कुछ फिर दुख पाउंदा है, एवें सानू ये मां जिवें दुनियावी मां कहिंदी है ना पुत्रा गली च ध्यान ना तुरिया कर ठेडा लग के डिग पेंगा, सट लग जाएगी दंद टुट जाणगे नासां भज जाणगियां, एवें गुरु की बाणी साडी मां सानू समझाउंदी गुरु क्या सिखा संसार दे रोड़े तो ते मां गई तेनू बचा, पर याद रखी तेनू औगणा गुनाहां पापां दे रोड़े तो संसारी मां नहीं बचा सकदी,
काम क्रोध लोभ मोह हंकार दे कुत्ते ते बिल्ले तो नहीं हो तेनू कोई मां संसार दी बचा सकदी। जे तेनू इन्हां विभचारां विकारां तो जे बचा सकदी है ते गुरु की बाणी बचा सकदी है ते खंभां च ब्याह कर इहदी गोदी च ब्याह कर। संसार दी सूरज दी तपश तो ये सारियां उदाहरण आपां दित्तियां सन। संसार दे सूरज दी तपश तो ते गंदगी तो पैदा हुए मच्छर तो ते संसारी मां बचा सकती है, पर गुरु क्या सिखा बेमुखता तो मन मत तो पतत पुणे तो निगुरे पुणे तो ये तेनू जे बचा सकती ते ये बाणी रूप मां ही बचा सकती है। गुरु क्या सिखा पतत पुणे दा मच्छर लड़ गया ते शरीर ता की तेरा लोक ते परलोक बर्बाद हो जाएगा। निगुरे पुणे दी तेनू गर्मी लग गई याद रखी तेरा कला शरीर बीमार नहीं होवेगा तेरी आत्मा भी बीमार होवेगी। गंदगी तो पैदा हुए मच्छर तो सूरज की तपश तो गर्मी तो सेक तो मां ने बचा लिया है संसार वाली ने, पर गुरु क्या सिखा निगुरा ते पतत पुणे दा जिहड़ा मच्छर ते सेक है इहदे तो तेनू कोई नहीं बचा सकता, इहदे तो बाणी बचा सकती है। बच गुरु ने बड़ा वड्डा बचन कहा, गुरु ने कहा है तेनू सतगुर बाजो गुर नहीं कोई, निगुरे का है नाओ बुरा। घर च सुभाविक दो जी बैठे हो ना, सुभाविक ही दो जी आप बैठे हुई है ते कई बार साडा सुभा आप झेड़ा करदे करदे एक दूजे नू कह दिंदे भी कैंसर। मां उस वेले तत्ता होके बोलती है, उस वेले कहती वे तेरा मूह सड़ जे, क्यों कहती भला वो इस करके कहती है भी इस बीमारी का ना ही बड़ा बुरा है कि फलाने तेनों कैंसर हुई है। एदा ते ना सुनते बंदे दे पैरां थल्यों जमीन खिसक जाती है, एडी भैड़ी बीमारी है। पर गुरु रामदास कहिंदा इह बिमारी दी गल छड्ड सिखा, इह बिमारी ते किते तू रामदास सरोवर नाते सब उतरे पाप कमाते, औखद तेरो नाम दयाल। इह जिहड़ियां बिमारियां ने इहनू गुरु रामदास कहिंदा परां छड्ड सिखा, इह निक्कियां निक्कियां गल्लां ने। आ तां सही किते तू शरदा नाल हरी दे मंदर हरमंदर दरबार साहिब किते इशनान करता सही, बहता सही, बाणी सुनता सही, कीर्तन सुनता सही, श्रद्धा भावना प्यार विश्वास गुरु ते बनाता सही, है ते बीमारियां है चुटकी नाल ठीक कर दिंदे असीं एकड़ी बात कीती तो। पर गुरु रामदास नूं पुछिए भी गुरदेव एड्डी खतरनाक बीमारी जदों बंदे सुनदे ने पैर थिड़क जांदे ने ते तुसीं कहिंदे जे कोई वड्डी बात ही नहीं, ਤੁਹਾਡੇ ਮੁਤਾਬਕ ਫਿਰ ਵੱਡੀ ਬਾਤ ਕਿਹੜੀ ਹੈ? ਤੇ ਗੁਰੂ ਰਾਮਦਾਸ ਕਹਿੰਦਾ ਨਗੁਰਾਪੁਣਾ, ਨਗੁਰਾਪੁਣਾ ਭਾਵ ਗੁਰੂ ਨਾ ਧਾਰਨ ਕਰਨਾ, ਗੁਰੂ ਵਾਲੇ ਨਾ ਹੋਣਾ। ਨਗੁਰਾਪੁਣਾ ਸਭ ਤੋਂ ਵੱਡੀ ਬਿਮਾਰੀ ਹੈ, ਜਿਸ ਬਿਮਾਰੀ ਦਾ ਨਾਂ ਸੁਣਿਆ ਇਕੱਲੇ ਪੈਰ ਹੀ ਨਹੀਂ ਥਿੜਕਦੇ, ਲੋਕ ਤੇ ਪਰਲੋਕ ਥਿੜਕ ਜਾਂਦਾ ਹੈ, ਲੋਕ ਤੇ ਪਰਲੋਕ। ਨਗੁਰਾਪੁਣਾ ਏਡੀ ਵੱਡੀ ਬਿਮਾਰੀ ਹੈ, ਤੇਰਾ ਬੋਝ ਇਹ ਧਰਤੀ ਨਹੀਂ ਚੱਕ ਸਕਦੀ, ਏਡੀ ਵੱਡੀ ਇਹ ਰੋਗ ਹੈ, ਏਡਾ ਵੱਡਾ ਇਹ ਖਤਰਨਾਕ ਸਾਡੇ ਅੰਦਰ ਵਾਇਰਸ ਹੈ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਸੱਚੇ ਗੁਰੂ ਤੋਂ ਬਗੈਰ ਗੁਰੂ ਵੀ ਨਾ ਕਿਸੇ ਨੂੰ ਬਣਾ। ਅਸੀਂ ਗੁਰੂ ਬੜੇ ਬਣਾਏ ਨੇ, ਆਹ ਵੀ ਮੇਰਾ ਗੁਰੂ, ਉਹ ਵੀ ਮੇਰਾ ਗੁਰੂ, ਫਲਾਣਾ ਵੀ ਮੇਰਾ ਗੁਰੂ, ਟਮਕਾਣਾ ਵੀ ਮੇਰਾ ਗੁਰੂ। ਉਹ ਗੁਰੂ ਕਿਆ ਸਿੱਖਾ ਜੇ ਗੁਰੂ ਬਣਾਉਣਾ ਤੇ ਗੁਰੂ ਨਾਨਕ ਨੂੰ ਬਣਾਵਾਂ।
ਗੁਰੂ ਕਿਆ ਸਿੱਖਾ ਜੇ ਗੁਰੂ ਬਣਾਉਣਾ ਤੇ ਕਲਗੀਧਰ ਪਾਤਸ਼ਾਹ 10 ਪਾਤਸ਼ਾਹੀਆਂ ਨੂੰ ਆਪਣੇ ਗੁਰੂ ਬਣਾ। ਉਹ ਗੁਰੂ ਕਿਆ ਸਿੱਖਾ ਜੇ ਗੁਰੂ ਮੰਨਣਾ ਹੀ ਹੈ ਤੇ ਸ਼ਬਦ ਨੂੰ ਗੁਰੂ ਮੰਨ, ਗੁਰੂ ਕੀ ਬਾਣੀ ਨੂੰ ਗੁਰੂ ਮੰਨ। ਇਹ ਏਦਾਂ ਦਾ ਗੁਰੂ ਹੈ, ਇਹ ਸਰੀਰਕ ਰੋਗਾਂ ਦੀ ਤੇ ਬਾਤ ਛੱਡ, ਲੋਕ ਤੇ ਪਰਲੋਕ ਦੇ ਰੋਗ ਕੱਟ ਦਿੰਦਾ ਹੈ। ਲੋਕ ਤੇ ਪਰਲੋਕ ਦੇ ਰੋਗ ਸਾਰੇ ਰੋਗ ਕੱਟ ਦਿੰਦਾ ਹੈ। ਇਸ ਕਰਕੇ ਸੰਸਾਰ ਦੀਆਂ ਬਿਮਾਰੀਆਂ ਤੋਂ ਬਚਾਉਣ ਲਈ ਦਵਾਈਆਂ ਨੇ ਤੇ ਬੰਦੇ ਬਚ ਜਾਂਦੇ ਨੇ। ਸੰਸਾਰ ਦੀ ਤਪਸ਼ ਤੋਂ, ਮੱਛਰ ਤੋਂ ਬਚਾਉਣ ਲਈ ਮਾਂ ਨੇ ਪੱਲਾ ਹਿਲਾਇਆ ਤੇ ਬੱਚਾ ਬਚ ਗਿਆ ਹੈ, ਸਭ ਕੁਝ ਠੀਕ ਹੈ। ਪਰ ਜੇ ਨਗੁਰੇ ਪੁਣੇ ਦਾ ਰੋਗ ਲੱਗ ਗਿਆ, ਨਗੁਰੇ ਪੁਣੇ ਦਾ ਮੱਛਰ ਲੜ ਗਿਆ, ਨਗੁਰੇ ਪੁਣੇ ਦਾ ਸੇਕ ਲੱਗ ਗਿਆ, ਤੈਨੂੰ ਗੁਰੂ ਕਿਆ ਸਿੱਖਾ, ਉਹਦੇ ਤੋਂ ਤੈਨੂੰ ਬਚਾ ਕੋਈ ਨਹੀਂ ਸਕਦਾ। ਨਾ ਮਾਂ ਬਚਾ ਸਕਦੀ, ਨਾ ਪਿਓ ਬਚਾ ਸਕਦਾ ਹੈ। ਇਸ ਕਰਕੇ ਗੁਰੂ ਕਿਆ ਸਿੱਖਾ, ਯਤਨ ਕਰ ਗੁਰੂ ਕੀ ਬਾਣੀ ਨਾਲ ਜੁੜ। ਇੱਕ ਉਦਾਹਰਨ ਸੀ ਠੰਡ ਦੀ, ਵੀ ਠੰਡ ਬਹੁਤ ਜ਼ਿਆਦੀ ਹੈ, ਬੱਚੇ ਨੂੰ ਠੰਡ ਲੱਗੀ ਤੇ ਮਾਂ ਨੇ ਛਾਤੀ ਨਾਲ ਲਾਇਆ, ਆਪਣੇ ਜਿਸਮ ਦਾ ਸੇਕ ਦਿੱਤਾ, ਆਪਣੀਆਂ ਬਾਹਾਂ 'ਚ ਬੱਚੇ ਨੂੰ ਵਲੇਟਿਆ, ਕਲੋਜ਼ ਕੀਤਾ ਮਾਂ ਨੇ, ਤੇ ਬੱਚੇ ਨੂੰ ਨਿੱਘ ਆ ਗਿਆ, ਉਹਨੂੰ ਠੰਡ ਨਾ ਲੱਗੀ ਮਾਂ ਦੀ ਛਾਤੀ ਨਾ ਲੱਗਣ ਕਰਕੇ। ਗੁਰੂ ਕਿਆ ਸਿੱਖਾ, ਉਹ ਵੀ ਜਿਸਮ, ਉਹ ਵੀ ਨਾਸਵੰਤ ਜਿਹਦੇ ਤੂੰ ਨਾਲ ਲੱਗਾ। ਗੁਰੂ ਕਿਆ ਸਿੱਖਾ, ਤੇਰਾ ਵੀ ਜਿਸਮ, ਇਹ ਵੀ ਨਾਸਵੰਤ ਜਿਹੜਾ ਮਾਂ ਦੀਆਂ ਬਾਹਾਂ ਵਿੱਚ ਤੇ ਛਾਤੀ ਨਾਲ ਲੱਗਾ ਹੈ। ਇਸ ਠੰਡ ਤੋਂ ਤੇ ਤੈਨੂੰ ਮਾਂ ਬਚਾ ਗਈ ਹੈ, ਪਰ ਲੇਕਿਨ ਜਿਹੜੀ ਪਾਪਾਂ ਦੀ ਠੰਡ ਹੈ ਉਹਦੇ ਤੋਂ ਕੌਣ ਬਚਾਏਗਾ ਤੈਨੂੰ? ਜਿਹੜੀ ਔਗਣਾਂ ਦੀ ਠੰਡ, ਗੁਨਾਹਾਂ ਦੀ ਠੰਡ, ਵਿਕਾਰਾਂ ਦੀ ਠੰਡ ਹੈ, ਇਹਨਾਂ ਪਾਪਾਂ ਦਾ ਆਪਾਂ ਰੋਜ਼ ਜ਼ਿਕਰ ਕਰਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਝਗੜੇ, ਈਰਖਾ, ਦਵੈਸ਼, ਅੱਖਾਂ ਨਾਲ ਮਾੜਾ ਵੇਖਣਾ, ਕੰਨਾਂ ਨਾਲ ਮਾੜਾ ਸੁਣਨਾ, ਜ਼ਬਾਨ ਨਾਲ ਮਾੜਾ ਬੋਲਣਾ, ਹੱਥਾਂ ਨਾਲ ਮਾੜਾ ਕਰਨਾ, ਪੈਰਾਂ ਨਾਲ ਮਾੜੀ ਜਗ੍ਹਾ ਚੱਲ ਕੇ ਜਾਣਾ, ਦਿਮਾਗ ਨਾਲ ਮਾੜਾ ਸੋਚਣਾ। ਉਹ ਭਲਿਆ ਬਾਹਰਲੀ ਸੀਤ ਤੋਂ ਤੇ ਮਾਂ ਬਚਾ ਗਈ, ਪਰ ਇਸ ਸੀਤ ਤੋਂ ਤੈਨੂੰ ਕੌਣ ਬਚਾਏਗਾ ਜਿਹਦਾ ਜ਼ਿਕਰ ਕੀਤਾ, ਜਿਹਦੇ ਨਾਂ ਲਏ ਨੇ ਆਪਾਂ ਨੇ? ਇਹਦੇ ਤੋਂ ਤੈਨੂੰ ਗੁਰੂ ਕੀ ਬਾਣੀ ਮਾਂ ਹੀ ਬਚਾ ਸਕਦੀ, ਹੋਰ ਨਹੀਂ ਕੋਈ ਬਚਾ ਸਕਦਾ। ਬਾਹਰ ਠੰਡ ਲੱਗਦੀ ਹੈ ਨਾ ਆਪਾਂ ਨੂੰ, ਹੁਣ ਇੱਥੇ ਬੈਠੇ ਵੀ ਪੋਹ ਦਾ ਮਹੀਨਾ ਜੋ ਹੈ, ਤੇ ਮੈਂ ਕੱਲ ਵੀ ਬੇਨਤੀ ਕਰ ਰਿਹਾ ਸਾ ਵੀ ਸਰੀਰ ਵੀ ਇਹੋ ਸੀ, ਸਭ ਕੁਝ ਇਹੋ ਸੀ, ਪਰ ਲੇਕਿਨ ਪਿਛਲੇ ਦਿਨਾਂ ਦੇ ਵਿੱਚ ਪੈਰ ਨਹੀਂ ਸਨ ਠਰਦੇ, ਪਰ ਲੇਕਿਨ ਪੋਹ ਦਾ ਮਹੀਨਾ, ਚੰਦਰਾ ਇਹੋ ਜਿਹਾ, ਪੈਰ ਬੜੇ ਸੁੰਨ ਹੁੰਦੇ ਨੇ, ਗਾੜੀਆਂ ਪੋਟੇ ਕਦੇ ਨਿੱਘੇ ਹੁੰਦੇ ਹੀ ਨਹੀਂ ਉਂਗਲਾਂ ਦੇ, ਬੜੀ ਠੰਡ ਹੈ। ਇਸ ਠੰਡ ਨੂੰ ਰੋਕਣ ਵਾਸਤੇ ਜਰਾਬਾਂ ਪਾਲਾਂਗੇ, ਗਰਮ ਕੱਪੜੇ ਪਾਲਾਂਗੇ, ਕੋਟ ਪਾਲਾਂਗੇ, ਕੰਬਲ ਦੀ ਬੁੱਕਲ ਮਾਰ ਲਾਂਗੇ, ਰਜਾਈ ਦੀ ਬੁੱਕਲ ਮਾਰ ਲਾਂਗੇ। ਇਸ ਠੰਡ ਤੋਂ ਬਚਣ ਵਾਸਤੇ ਧੂਣੀ ਤਪਾਲਾਂਗੇ, ਅੱਗ ਬਾਲ ਲਾਂਗੇ, ਲੱਕੜਾਂ ਫੂਕ ਲਾਂਗੇ ਚਾਰ, ਹੀਟਰ ਲਾ ਲਾਂਗੇ ਲਿਆ ਕੇ ਬਾਜ਼ਾਰੋਂ। ਗੁਰੂ ਕਿਆ ਸਿੱਖਾ, ਇਸ ਠੰਡ ਤੋਂ ਬਚਣ ਦੇ ਤੇ ਬੜੇ ਸਾਧਨ ਨੇ, ਪਰ ਮਨਮਤ ਦੀ ਠੰਡ ਤੋਂ ਕੌਣ ਕੌਣ ਬਚਾਏਗਾ ਤੈਨੂੰ? ਜਿਹੜੀ ਤੇਰੇ ਅੰਦਰ ਮਨਮਤ ਵੜ ਗਈ, ਇਹਦੇ ਤੋਂ ਕੌਣ ਬਚਾਏਗਾ ਤੈਨੂੰ? ਜਿਹੜੀ ਹੋਰ ਕਈ ਤਰ੍ਹਾਂ ਦੀ ਔਗਣਹਾਰੀ ਠੰਡ ਤੇਰੇ ਹੱਡਾਂ ਦੇ ਵਿੱਚ ਰਚ ਗਈ, ਇਸ ਠੰਡ ਤੋਂ ਕੌਣ ਬਚਾਏਗਾ ਤੈਨੂੰ? ਇਸ ਠੰਡ ਤੋਂ ਬਚਾ ਸਕਦੀ ਹੈ ਤੇ ਕੇਵਲ ਇਹ ਮਾਂ ਬਚਾ ਸਕਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਹਰ ਜੀ ਮਾਤਾ, ਹਰ ਜੀ ਪਿਤਾ। ਇਹ ਮਾਂ ਪਿਓ ਬਚਾ ਸਕਦਾ, ਇਹ ਗੁਰੂ ਕੀ ਬਾਣੀ। ਇਸ ਕਰਕੇ ਗੁਰੂ ਕਿਆ ਸਿੱਖਾ, ਇਸ ਬਾਣੀ ਨਾਲ ਜੋੜੇ ਬਚਾਏਗੀ।
ਇਹ ਇੱਦਾਂ ਹੀ ਬਚਾਏਗੀ ਜਿਵੇਂ ਸਰਸਾ ਦੇ ਪਾਰ ਕਰਦਿਆਂ ਗੁਰੂ ਕੇ ਸਿੱਖਾਂ ਨੂੰ ਬਚਾਇਆ ਇਹਨੇ। ਇੱਦਾਂ ਹੀ ਬਚਾਏਗੀ ਜਿਵੇਂ ਰਣ ਮੈਦਾਨ ਵਿੱਚ ਲੜਦੇ ਯੋਧਿਆਂ ਦੀ ਜਾਨ ਦੀ ਰੱਖਿਆ ਕੀਤੀ ਇਹਨੇ, ਪੜ੍ਹਦੇ ਸਨ ਚੱਤਰ ਚੱਕਰ ਵਰਤੀ, ਚੱਤਰ ਚੱਕਰ ਭੁਗਤੇ, ਸਵਯੰ ਭਵ ਸੁਭੰ ਸਰਬਦਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਦਯਾਲੰ ਸਰੂਪੇ, ਸਦਾ ਅੰਗ ਸੰਗੇ ਅਪੰਗੰ ਵਿਭੂਤੇ। ਇਹ ਸਦਾ ਅੰਗ ਸੰਗ ਹੈ। ਮਾਂ ਤੇ ਵਿਛੜ ਜਾਂਦੀ, ਪੁੱਤ ਸਕੂਲ ਗਿਆ ਤਾਂ ਵੀ ਮਾਂ ਘਰੇ ਰਹਿ ਗਈ, ਪੁੱਤ ਪਰਦੇਸ ਗਿਆ ਤਾਂ ਵੀ ਮਾਂ ਘਰੇ ਰਹਿ ਗਈ, ਪੁੱਤ ਕਿਸੇ ਝਗੜੇ 'ਚ ਗਿਆ ਤਾਂ ਵੀ ਮਾਂ ਘਰੇ ਰਹਿ ਗਈ, ਪਰ ਇਹ ਮਾਂ ਸਾਡੇ ਨਾਲ ਹੀ ਰਹਿੰਦੀ ਹੈ। ਹੁਣ ਤੁਹਾਡੇ 'ਚੋਂ ਜਿਹਨੂੰ ਕਿਤੇ ਜਪਜੀ ਸਾਹਿਬ ਯਾਦ ਹੋਵੇਗਾ, ਕੰਠ ਹੋਵੇਗਾ, ਮੂੰਹ ਜ਼ਬਾਨੀ ਹੋਵੇਗਾ, ਦੁਨਿਆਵੀ ਮਾਂ ਤਾਂ ਸਾਡੀ ਘਰੇ ਰਹਿ ਜਾਏਗੀ, ਪਰ ਜਪਜੀ ਸਾਹਿਬ ਦੀ ਬਾਣੀ ਥੋੜ੍ਹੀ ਘਰੇ ਰਹਿ ਚੱਲੀਏ, ਅਤੇ ਆਪਾਂ ਭਾਵੇਂ ਇੱਥੋਂ ਦਿੱਲੀ ਦੱਖਣ ਚੱਲ ਜਾਈਏ, ਉੱਥੇ ਜਾ ਕੇ ਵੀ ਪੜ੍ਹ ਸਕਦੇ ਹਾਂ। ਚੌਪਈ ਸਾਹਿਬ ਦੀ ਬਾਣੀ ਜਿਹਦੀ ਰਸਨਾ ਦੇ ਉੱਤੇ ਰਚੀ ਹੋਏਗੀ, ਜਿਹਨੇ ਕੰਠ ਕੀਤੀ ਹੋਏਗੀ, ਜਿਹਨੇ ਆਪਣੇ ਕੰਠ 'ਚ ਉਹਦਾ ਹਾਰ ਪਹਿਨਿਆ ਹੋਏਗਾ, ਗੁਰੂ ਕੇ ਸਿੱਖੋ ਸੰਸਾਰੀ ਮਾਂ ਪਿਓ ਤੇ ਘਰ ਦੀ ਚਾਰ ਦੀਵਾਰੀ 'ਚ ਰਹਿ ਜਾਏਗਾ, ਪਰ ਲੇਕਿਨ ਚੌਪਈ ਸਾਹਿਬ ਵਾਲਾ ਜਿਹੜਾ ਮਾਂ ਪਿਓ ਹੈ ਇਹ ਨਾਲ ਹੀ ਜਾਏਗਾ ਜਿੱਥੇ ਜਾਵਾਂਗੇ। ਹੋਰ ਬਾਤ, ਬਾਣੀ ਨਹੀਂ ਵੀ ਪੜ੍ਹਨੀ ਆਉਂਦੀ, ਚਾਹੇ ਆਪਾਂ ਅਨਪੜ੍ਹ ਹੈ ਅਤੇ ਚਾਹੇ ਆਪਾਂ ਸੰਥਿਆ ਨਹੀਂ ਲਈ, ਗੁਰਮੁਖੀ ਵੱਲ ਧਿਆਨ ਨਹੀਂ ਦਿੱਤਾ, ਵੈਸੇ ਤਾਂ ਚਾਹੀਦਾ ਭਾਵੇਂ ਇੰਗਲਿਸ਼ ਪੜ੍ਹੀਏ, ਭਾਵੇਂ ਉਰਦੂ ਪੜ੍ਹੀਏ, ਭਾਵੇਂ ਅਰਬੀ ਪੜ੍ਹੀਏ, ਭਾਵੇਂ ਫਾਰਸੀ ਪੜ੍ਹੀਏ, ਭਾਵੇਂ ਚਾਈਨਿਸ ਪੜ੍ਹੀਏ, ਭਾਵੇਂ ਤਾਮਿਲ ਪੜ੍ਹੀਏ, ਭਾਵੇਂ ਕੋਈ ਭਾਸ਼ਾ ਆਪਾਂ ਪੜ੍ਹੀਏ, ਪਰ ਆਪਣੇ ਦੇਸ਼ ਦੀ, ਆਪਣੇ ਸਟੇਟ ਦੀ, ਆਪਣੀ ਮਾਂ ਬੋਲੀ ਭਾਸ਼ਾ ਸਾਡੀ ਰਸਨਾ ਦੇ ਉੱਤੇ ਹੋਣੀ ਚਾਹੀਦੀ ਹੈ। ਬਹੁਤ ਸਾਰੇ ਐਸੇ ਨੌਜਵਾਨ ਮੁੰਡੇ ਕੁੜੀਆਂ ਅੱਜ ਸੰਸਾਰ ਦੇ ਵਿੱਚ ਨੇ, ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਨੇ, ਪੰਜਾਬ 'ਚ ਜੰਮੇ ਨੇ, ਪੰਜਾਬ 'ਚ ਪਲੇ ਨੇ, ਵੱਡੇ ਹੋਏ ਨੇ, ਬਸ ਆ ਥੋੜ੍ਹਾ ਜਿਹਾ ਆਈਲੈਟਸ ਦਾ ਬੁਖਾਰ ਚੜ੍ਹਿਆ ਅਤੇ ਕਨੇਡਾ ਅਮਰੀਕਾ ਇੰਗਲੈਂਡ ਆਦਿ ਦੇਸ਼ਾਂ 'ਚ ਜਾਣ ਦੀ ਥੋੜ੍ਹੀ ਕੁ ਫੁਰਸਤ ਮਿਲੀ ਹੈ ਸਾਨੂੰ, ਆਪਾਂ ਪੰਜਾਬੀ ਨੂੰ ਭੁੱਲ ਹੀ ਗਏ ਹਾਂ, ਆਪਾਂ ਪੰਜਾਬੀ ਤਿਆਗ ਹੀ ਦਿੱਤੀ ਹੈ। ਹੁਣ ਕਿਸੇ ਨੂੰ ਬਾਹਰ ਨੌਜਵਾਨ ਨੂੰ, ਧੀ ਪੁੱਤ ਨੂੰ, ਬੱਚੀ ਨੂੰ, ਭੈਣ ਨੂੰ, ਮਾਂ ਨੂੰ ਫੋਨ ਲਾ ਲਓ, ਉਹ ਹੈਲੋ ਤੇ ਥੱਲੇ ਡਿੱਗਦੀ ਨਹੀਂ। ਸਹੀ ਮਹਿਨਿਆਂ ਦੇ ਵਿੱਚ ਲਫ਼ਜ਼ ਕੋਈ ਕਹਿਣਾ ਵੀ ਭਾਵੇਂ ਇੰਗਲਿਸ਼ ਦਾ ਨਹੀਂ ਆਉਂਦਾ, ਪਰ ਲੇਕਿਨ ਅੜਦਾ ਫਸਦਾ ਕਹਿ ਹੀ ਦਿੰਦੀ, ਉਹ ਵੀ ਦੱਸਣ ਦਾ ਯਤਨ ਕਰਦੀ ਵੀ ਮੈਂ ਬਾਹਰਲੇ ਮੁਲਕ ਆਈ ਹਾਂ, ਮੈਂ ਪੜ੍ਹਿਆ ਲਿਖਿਆ ਦੇ ਵਿੱਚ ਰਹਿੰਦੀ ਹਾਂ। ਪਰ ਲੇਕਿਨ ਜੇ ਉਹਨੂੰ ਪੁੱਛੀਏ ਵੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਵਾਲੀ ਜਿਹੜੀ ਬੋਲੀ ਸੀ, ਜਿਹੜੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਗੁਰਮੁਖੀ ਦਿੱਤੀ ਸੀ, ਉਹਦਾ ਵੀ ਕੋਈ ਗਿਆਨ ਹੈਗਾ ਜਾਂ ਨਹੀਂ? ਅਤੇ ਗੁਰਮੁਖੋ ਸਵਾਲ ਜਵਾਬ ਇਹ ਹੈ ਵੀ ਨਹੀਂ, ਹੁਣ ਤੁਸੀਂ ਇੰਗਲਿਸ਼ 'ਚ ਗੱਲ ਕਰਿਆ ਕਰੋ, ਹੁਣ ਪੰਜਾਬੀ 'ਚ ਘੱਟ ਹੀ ਗੱਲਬਾਤ ਕਰੀਦੀ ਹੈ, ਨਹੀਂ ਆਪਣੀ ਭਾਸ਼ਾ ਆਪਣੀ ਬੋਲੀ। ਇਸ ਕਰਕੇ ਗੁਰੂ ਕੀ ਬਾਣੀ ਗੁਰਮੁਖੀ ਹੈ, ਇਸ ਗੁਰਮੁਖੀ ਨੂੰ ਆਪਣੇ ਗਲ ਵਿੱਚ ਕੰਠ ਕਰਾਂਗੇ, ਭਾਵ ਯਾਦ ਕਰਾਂਗੇ, ਅਤੇ ਜਿੱਥੇ ਵੀ ਜਾਵਾਂਗੇ, ਦੇਸ਼ ਜਾਈਏ, ਪਰਦੇਸ ਜਾਈਏ, ਨਾਲ ਜਾਏਗੀ ਸਾਡੇ, ਅਤੇ ਉੱਥੇ ਫਿਰ ਠੰਡ ਕਿਸੇ ਵੀ ਤਰ੍ਹਾਂ ਦੀ ਸਾਡੇ ਅੱਗੇ ਆ ਜਾਏ, ਗਰਮੀ ਕਿਸੇ ਵੀ ਤਰ੍ਹਾਂ ਦੀ ਸਾਡੇ ਅੱਗੇ ਆ ਜਾਏ, ਅਤੇ ਇਹ ਮਾਂ ਸਾਡੀ ਰੱਖਿਆ ਕਰੇਗੀ, ਇਹ ਮਾਂ ਰੱਖਿਆ ਕਰੇਗੀ। ਇਸ ਕਰਕੇ ਯਤਨ ਕਰੀਏ ਆਪਾਂ ਗੁਰੂ ਕੀ ਬਾਣੀ ਨਾਲ ਜੁੜਨ ਦਾ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਸ ਬਾਣੀ ਨੂੰ ਆਪਾਂ ਰੋਜ਼ ਪੜ੍ਹਦੇ ਅਤੇ ਵਿਚਾਰਦੇ ਹਾਂ, ਇਹ ਸੰਸਾਰ ਦੇ ਮਾਂ ਪਿਓ ਤਾਂ ਸਾਥ ਛੱਡ ਦਿੰਦੇ ਨੇ, ਪਰ ਲੇਕਿਨ ਇਹ ਮਾਂ ਨਹੀਂ ਸਾਥ ਛੱਡਦੀ ਸਾਡਾ, ਇਸ ਲੋਕ ਵਿੱਚ ਵੀ, ਉਸ ਪਰਲੋਕ ਵਿੱਚ ਵੀ। ਇਸੇ ਕਰਕੇ ਗੁਰਮੁਖੋ ਕਹੀਦਾ ਆਪ ਜੀ ਨੂੰ, ਬੇਨਤੀਆਂ ਕਰੀਦੀਆਂ ਵੀ ਸੰਗਤ 'ਚ ਆਇਆ ਕਰੋ, ਬਾਣੀ ਪੜ੍ਹਿਆ ਕਰੋ, ਵੀ ਇਹ ਮਾਂ ਇੱਥੇ ਵੀ ਸਾਥ ਦਿੰਦੀ ਹੈ ਅਤੇ ਇਹ ਮਾਂ ਉੱਥੇ ਉੱਤੇ ਦਰਗਾਹ 'ਚ ਵੀ ਸਾਥ ਦਿੰਦੀ ਹੈ। ਹੋਰ ਕੋਈ ਇਸ ਕਰਕੇ ਨਹੀਂ ਸੰਗਤ ਨੂੰ ਕਹੀਦਾ ਵੀ ਤੁਸੀਂ ਆਣ ਕੇ ਸਾਨੂੰ ਵੇਖੋ ਵੀ ਅਸੀਂ ਕਥਾ ਕਰ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਹੈ। ਇਹਦਾ ਮਤਲਬ ਇਹ ਹੈ ਗੁਰੂ ਕੀ ਬਾਣੀ ਹੈ, ਬਾਣੀ ਐਸੀ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ।
ਜਿਹੜਾ ਜਹਾਜ਼ 'ਤੇ ਚੜ੍ਹਦਾ ਪਾਰ 'ਤੇ ਉਹੀ ਉਤਰਦਾ ਹੈ ਨਾ, ਦੂਜੇ ਤਾਂ ਨਹੀਂ ਨਾ ਉਤਰਦੇ। ਇਸ ਕਰਕੇ ਜਿਹੜੇ ਜਿਹੜੇ ਜਹਾਜ਼ 'ਤੇ ਚੜ੍ਹ ਜਾਣਗੇ ਉਹ ਪਾਰ ਹੋ ਜਾਣਗੇ, ਜਿਹੜੇ ਨਹੀਂ ਚੜ੍ਹਨਗੇ ਗੁਰਮੁਖ ਉਹ ਇੱਥੇ ਹੀ ਰਹਿ ਜਾਣਗੇ, ਉਸੇ ਬੰਨੇ ਕਿਨਾਰੇ 'ਤੇ ਵੱਟ 'ਤੇ ਖਲੋਤੇ ਰਹਿ ਜਾਣਗੇ। ਇਸ ਕਰਕੇ ਆਓ ਆਪਾਂ ਜਿੰਨੇ ਵੀ ਗੁਰੂ ਦਰਬਾਰ ਵਿੱਚ ਸਜੇ ਹਾਂ ਯਤਨ ਕਰੀਏ ਆਪਾਂ ਪਾਰ ਹੋ ਜਾਈਏ। ਵੱਡਾ ਸਮੁੰਦਰ ਹੈ ਇਹ ਸੰਸਾਰ ਦਾ, ਬੜਾ ਵੱਡਾ ਸਾਗਰ ਹੈ, ਇਸ ਸਾਗਰ ਨੂੰ ਤਰਿਆ ਨਹੀਂ ਸਾਡੇ ਕੋਲ ਜਾਣਾ, ਇੰਨੀ ਤਾਕਤ ਨਹੀਂ ਹੈ, ਪਰ ਗੁਰੂ ਦੇ ਅੱਗੇ ਅਰਦਾਸ ਕਰੀਏ, ਗੁਰੂ ਅਸੀਂ ਤਰਨ ਤੋਂ ਸਮਰੱਥ ਹੈ ਅਤੇ ਤੂੰ ਤਾਰਨ ਹਾਰਾ ਹੈ, ਅਸੀਂ ਤਰਨ ਤੋਂ ਅਸਮਰੱਥ ਹਾਂ, ਸਾਡੇ ਕੋਲ ਤਰਿਆ ਨਹੀਂ ਜਾ ਸਕਦਾ, ਹਿੰਮਤ ਨਹੀਂ, ਫੁਰਸਤ ਨਹੀਂ, ਸਾਹ ਚੜ੍ਹ ਜਾਏਗਾ ਅਸੀਂ ਡੁੱਬ ਜਾਵਾਂਗੇ ਮਰ ਜਾਵਾਂਗੇ, ਪਰ ਹੇ ਗੁਰਦੇਵ ਤੂੰ ਤਾਰ ਨਹਾਰਾ ਹੈ ਅਤੇ ਕਿਰਪਾ ਕਰ ਸਾਨੂੰ ਤਾਰ ਅਤੇ ਤਾਰਨ ਤਰਨ ਵਾਸਤੇ ਯਤਨ ਕਰੀਏ, ਉਹ ਤਾਰੇਗਾ। ਆਓ ਰਲ ਕੇ ਮਿਲ ਕੇ ਸਾਰੇ ਆਖੀਏ ਪਿਆਰ ਦੇ ਨਾਲ, ਉਸ ਜਹਾਜ਼ ਦਾ ਨਾਮ ਲਈਏ, ਉਹਦੀ ਟਿਕਟ ਲਈਏ, ਉਹਦੇ 'ਤੇ ਸਵਾਰ ਹੋਈਏ, ਰਲ ਮਿਲ ਕਰਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮੁੰਦਾ ਸੰਤੋਖ ਸਰਮ ਪਤ ਝੋਲੇ ਧਿਆਨ ਕੀ ਕਹੈ ਭਭੂਤ। ਸਿੱਧਾਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਚਰਚਾ ਕੀਤੀ, ਸਿੱਧ ਗੋਸ਼ਟ ਹੋਈ ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਿੱਧਾਂ ਨੇ ਸਵਾਲ ਰੱਖਿਆ ਵੀ ਤੁਸੀਂ ਕੌਣ ਜੇ, ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦਾ ਸ਼ੰਕਾ ਦੂਰ ਕਰਨਾ ਹੈ। ਅਤੇ ਜਦੋਂ ਕਿਸੇ ਦਾ ਸ਼ੰਕਾ ਦੂਰ ਕਰਨਾ ਹੋਵੇ ਤਾਂ ਜਿਹੜੀ ਭਾਸ਼ਾ 'ਚ ਕੋਈ ਬੋਲੇ ਉਸ 'ਚ ਹੀ ਬੋਲਣਾ ਪੈਂਦਾ ਹੈ। ਜੇ ਆਪਾਂ ਗੋਰੇ ਨਾਲ ਗੱਲ ਕਰਾਂਗੇ ਤਾਂ ਲਾਜ਼ਮੀ ਸਾਨੂੰ ਅੰਗਰੇਜ਼ੀ ਆਉਂਦੀ ਹੋਣੀ ਚਾਹੀਦੀ ਹੈ, ਇੰਗਲਿਸ਼ ਆਉਂਦੀ ਹੋਣੀ ਚਾਹੀਦੀ ਹੈ। ਜੇ ਆਪਾਂ ਕਿਸੇ ਹਿੰਦੀ ਭਾਸ਼ਾ ਦੇ ਗਿਆਤੇ ਨਾਲ ਗੱਲ ਕਰਾਂਗੇ ਵੀ ਜਿਹੜਾ ਹਿੰਦੀ ਨੂੰ ਹੀ ਜਾਣਦਾ ਹੈ, ਹੋਰ ਭਾਸ਼ਾਵਾਂ ਉਹ ਨਹੀਂ ਜਾਣਦਾ, ਉਹਦੇ ਨਾਲ ਸਾਨੂੰ ਹਿੰਦੀ 'ਚ ਬੋਲਣਾ ਪਵੇਗਾ, ਹਮਕੋ ਤੁਮਕੋ ਕਰਨਾ ਹੀ ਪਵੇਗਾ। ਜੇ ਕੋਈ ਸਾਡੇ ਕੋਲ ਚਾਈਨਾ ਦਾ ਬੰਦਾ ਆ ਜਾਏ ਅਤੇ ਆਪਾਂ ਉਹਨੂੰ ਪੰਜਾਬੀ 'ਚ ਦੱਸੀ ਜਾਈਏ ਵੀ ਇਹ ਗੁਰਦੁਆਰਾ ਹੈ, ਇੱਥੇ ਅਸੀਂ ਆਉਂਦੇ ਹਾਂ, ਇੱਥੇ ਬੈਠਦੇ ਹਾਂ, ਮੱਥਾ ਟੇਕਦੇ ਹਾਂ, ਕਥਾ ਸੁਣਦੇ ਹਾਂ, ਕੀਰਤ, ਉਹਦੀ ਜਾਣੇ ਬੁਲਾ, ਉਹਨੂੰ ਕੀ ਪਤਾ ਗੁਰਦੁਆਰਾ ਕੀ ਹੁੰਦਾ ਹੈ। ਅਤੇ ਫਿਰ ਆਪਾਂ ਨੂੰ ਉਹਦੀ ਭਾਸ਼ਾ ਦੇ ਵਿੱਚ ਦੱਸਣਾ ਪਵੇਗਾ, ਉਹਦੀ ਲੈਂਗੁਏਜ ਦੇ ਵਿੱਚ ਸਾਨੂੰ ਦੱਸਣਾ ਪਵੇਗਾ ਵੀ ਇਹ ਆਹ ਸਥਾਨ ਇੱਦਾਂ ਹੁੰਦਾ ਹੈ, ਇੱਥੇ ਆਪਾਂ ਇੱਦਾਂ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਬੈਠਦੇ ਹਾਂ। ਅਤੇ ਜਦੋਂ ਆਪਾਂ ਉਹਦੀ ਭਾਸ਼ਾ 'ਚ ਦੱਸਾਂਗੇ ਤਾਂ ਫਿਰ ਉਸੇ ਵੇਲੇ ਉਹ ਸਮਝ ਜਾਏਗਾ। ਇਸੇ ਤਰ੍ਹਾਂ ਜਦੋਂ ਸਿੱਧਾਂ ਨੇ ਪੁੱਛਿਆ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਤੁਸੀਂ ਕੌਣ ਜੇ, ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਉਹਨਾਂ ਵਾਲੀ ਭਾਸ਼ਾ ਵਰਤੀ ਅਤੇ ਗੁਰਦੇਵ ਕਹਿਣ ਲੱਗੇ ਮੈਂ ਜੋਗੀ ਹਾਂ। ਅਤੇ ਸਿੱਧ ਬੜੇ ਹੈਰਾਨ ਹੋਏ ਗੁਰੂ ਨਾਨਕ ਸਾਹਿਬ ਜੀ ਨੂੰ ਵੇਖ ਕੇ, ਕਹਿਣ ਲੱਗੇ ਬਾਬਾ ਹੇ ਨਾਨਕ ਤਪਾ, ਤੇਰੇ ਗਲ ਇੱਕ ਖਫਣੀ ਹੈ, ਸਿਰ 'ਤੇ ਇੱਕ ਪਰਨਾ ਹੈ, ਸਾਫਾ ਹੈ, ਇੱਕ ਸਾਫਾ ਤੇਰੇ ਮੋਢੇ 'ਤੇ ਹੈ ਅਤੇ ਪੈਰਾਂ 'ਚ ਤੇਰੇ ਖੜਾਵਾਂ ਨੇ, ਨਾਲ ਤੇਰੇ ਦੋ ਸਾਥੀ ਨੇ, ਇੱਕ ਦੇ ਹੱਥ 'ਚ ਰਬਾਬ ਹੈ, ਉਹ ਰਬਾਬੀਆ ਉਹ ਕੀਰਤਨ ਕਰਦਾ ਤੇਰੇ ਨਾਲ ਰਬਾਬ ਵਜਾ ਕੇ, ਅਤੇ ਤੂੰ ਹਰੀ ਦਾ ਜਸ। ਪਰ ਲੇਕਿਨ ਯੋਗੀਆਂ ਦੇ ਤੇ ਚਿੰਨ੍ਹ ਹੁੰਦੇ ਨੇ, ਨਿਸ਼ਾਨ ਹੁੰਦੇ ਨੇ ਕੁਝ, ਨਾ ਤੁਸੀਂ ਆਪਣੇ ਕੰਨ ਪੜਾਏ ਨੇ ਵਿੱਚ ਮੁੰਦਰਾਂ ਹੀ ਪਾਈਆਂ ਨੇ, ਨਾ ਤੁਸੀਂ ਆਪਣੇ ਗੱਲ ਖਿੰਥਾ ਹੀ ਪਾਈ ਹੈ, ਨਾ ਤੁਸੀਂ ਆਪਣੇ ਹੱਥ ਵਿੱਚ ਪੱਤਰ ਠੂਠਾ ਪਕੜਿਆ ਹੈ, ਨਾ ਹੀ ਤੁਹਾਡੇ ਹੱਥ ਵਿੱਚ ਸੋਟਾ ਹੈ, ਨਾ ਹੀ ਤੁਸੀਂ ਸਰੀਰ 'ਤੇ ਸਵਾਹ ਮਲੀ ਹੈ, ਪਰ ਤੁਸੀਂ ਕਹਿੰਦੇ ਜੇ ਮੈਂ ਯੋਗੀ ਹਾਂ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਮੈਂ ਅੰਦਰਲਾ ਜੋਗੀ ਹਾਂ, ਬਾਹਰਲਾ ਜੋਗੀ ਨਹੀਂ। ਬਾਹਰਲੇ ਜੋਗੀ ਬੜੇ ਆਉਂਦੇ ਨੇ ਆਪਣੇ ਪਿੰਡਾਂ 'ਚ, ਤੁਸੀਂ ਵੇਖੇ ਹੋਣੇ ਨੇ, ਸੱਪ ਲੈ ਕੇ ਆਉਂਦੇ ਨੇ ਨਾ। ਹੁਣ ਇਹ ਸਵਾਸੂ ਵਾਲਾ ਤੇ ਚਲੋ ਸਿਲਸਿਲਾ ਮੁੱਕ ਗਿਆ, ਸਵਾਸੂ ਨਹੀਂ ਮਿਲਦੇ, ਪਰ ਲੇਕਿਨ ਪਹਿਲਾਂ ਮਿਲਦੇ ਹੁੰਦੇ ਸਨ। ਬਾਕੀ ਸਾਰਾ ਕੁਝ ਉਸ ਜੋਗੀਆਂ ਵਾਲਾ ਚੱਕੀ ਫਿਰਦੇ ਨੇ, ਕੰਨ ਪੜਾਏ ਹੋਏ ਨੇ, ਮੁੰਦਰਾਂ ਪਾਈਆਂ ਹੋਈਆਂ ਨੇ, ਸਿਰ ਗਲ ਖਫਣੀ ਪਾਈ ਹੋਈ ਹੈ, ਹੱਥ ਵਿੱਚ ਠੂਠਾ ਫੜਿਆ ਹੁੰਦਾ ਹੈ, ਸੱਪ ਨਾਲ ਹੈ, ਵਹਿੰਗੀ ਚੁੱਕੀ ਹੁੰਦੀ ਹੈ। ਸੰਸਾਰ ਦੇ ਜੀਵਨ ਆਉਂਦੇ ਨੇ ਤੇ ਭਰਮਾਉਂਦੇ ਨੇ, ਭਰਮਾ ਕੇ ਲੁੱਟ ਕੇ ਲੈ ਜਾਂਦੇ ਨੇ। ਅਸੀਂ ਹੱਥ ਵਿਖਾਲ ਕੇ ਬੜਾ ਖੁਸ਼ ਹੁੰਦੇ ਹਾਂ ਵੀ ਲੈ ਜੋਗੀ ਤੇਰਾ, ਤੂੰ ਸਾਡਾ ਹੱਥ ਵੇਖ, ਜਿਹੜਾ ਗੁਰਮੁਖ ਖੁਦ ਆਪ ਮੰਗ ਕੇ ਖਾ ਰਿਹਾ ਉਹ ਤੁਹਾਡਾ ਹੱਥ ਵੇਖ ਕੇ ਕੀ ਭਵਿੱਖ ਦੱਸੇਗਾ ਤੁਹਾਨੂੰ, ਜਿਹੜਾ ਖੁਦ ਮੰਗ ਕੇ ਖਾ ਰਿਹਾ। ਇਸੇ ਕਰਕੇ ਕਈ ਵਾਰ ਗੁਰਮੁਖ ਸਾਫ਼ ਔਰ ਸਿੱਧੀ ਜੀ ਬੇਨਤੀ ਕਰੀਦੀ ਹੈ ਵੀ ਅਸੀਂ ਬੰਦਿਆਂ ਨਾਲ ਨਹੀਂ ਜੁੜਨਾ, ਭਾਵੇਂ ਉਹ ਕਿੱਡਾ ਵੀ ਵਿਦਵਾਨ ਕਿਉਂ ਨਾ ਹੋਵੇ, ਭਾਵੇਂ ਉਹ ਕਿੰਨੀ ਵੀ ਕਥਾ ਸ਼ਬ ਰਾਹੀਂ ਲਾਉਂਦਾ ਹੋਵੇ, ਭਾਵੇਂ ਅਸੀਂ ਉਹਦੇ ਨਾਲ ਵੀ ਨਹੀਂ ਜੁੜਨਾ। ਅਸੀਂ ਜੁੜਨਾ ਉਹਦੇ ਨਾਲ ਹੈ ਜਿਹਦੀ ਕਥਾ ਹੋ ਰਹੀ ਹੈ, ਕਥਾ ਕਰਨ ਵਾਲੇ ਨਾਲ ਨਹੀਂ ਜੁੜਨਾ ਆਪਾਂ ਨੇ। ਕਥਾ ਬੰਦਾ ਕਰ ਰਿਹਾ ਹੈ, ਬੰਦਾ ਨਾ ਸੰਬੰਧਿਤ ਹੈ। ਅਸੀਂ ਜੁੜਨਾ ਉਹਦੇ ਨਾਲ ਜਿਹਦੀ ਕਥਾ ਹੋ ਰਹੀ ਹੈ, ਤੇ ਜਿਹਦੀ ਕਥਾ ਹੋ ਰਹੀ ਉਹ ਨਾਸਵੰਤ ਨਹੀਂ ਹੈਗਾ, ਉਹਨੇ ਕਦੇ ਮਰਨਾ ਨਹੀਂ, ਉਹਨੇ ਕਦੇ ਸੰਸਾਰ ਚੋਂ ਨਹੀਂ ਜਾਣਾ। ਬੰਦਿਆਂ ਨੇ ਚਲੇ ਜਾਣਾ, ਭਾਵੇਂ ਕੋਈ ਗਿਆਨੀ ਹੈ, ਭਾਵੇਂ ਕੋਈ ਰਾਗੀ ਹੈ, ਭਾਵੇਂ ਕੋਈ ਢਾਡੀ ਹੈ ਤੇ ਭਾਵੇਂ ਕੋਈ ਸੰਤ ਹੈ, ਸਭ ਨੇ ਸਰੀਰ ਕਰਕੇ ਸੰਸਾਰ ਚੋਂ ਜਾਣਾ ਹੈ। ਜੇ ਨਹੀਂ ਜਾਣਾ ਤੇ ਇੱਕ ਗੁਰੂ ਕੀ ਬਾਣੀ ਨੇ ਨਹੀਂ ਜਾਣਾ, ਤੇ ਇੱਕ ਗੁਰੂ ਦੇ ਪਿਆਰਿਆਂ ਨੇ ਨਹੀਂ ਜਾਣਾ। ਜਨਮ ਮਰਨ ਦੋਹਾਂ ਤੇ ਨਹੀਂ, ਜਿਹੜੇ ਰੱਬ ਦੇ ਪਿਆਰੇ ਨੇ ਉਹ ਵੀ ਜਨਮ ਮਰਨ ਤੋਂ ਰਹਿਤ ਨੇ, ਤੇ ਜਿਹੜਾ ਰੱਬ ਹੈ ਉਹ ਵੀ ਜਨਮ ਮਰਨ ਤੋਂ ਰਹਿਤ ਹੈ। ਤੇ ਹੁਣ ਬਾਤ ਇੱਥੇ ਉੱਠੇਗੀ, ਕੋਈ ਸਵਾਲ ਕਰੇਗਾ, ਗਿਆਨੀ ਜੀ ਤੁਸੀਂ ਨਹੀਂ ਰੱਬ ਦੇ ਪਿਆਰੇ, ਜਾਂ ਹੋਰ ਜਿਹੜੇ ਗਿਆਨੀ ਰਾਗੀ ਢਾਡੀ ਕਵੀਸ਼ਰ ਆਦਿ ਬਹੁਤ ਸਾਰੇ ਪ੍ਰਚਾਰਕ ਨੇ, ਕੀ ਇਹ ਨਹੀਂ ਰੱਬ ਦੇ ਪਿਆਰੇ? ਗੁਰਮੁਖ ਅਸੀਂ ਰੱਬ ਦੇ ਪਿਆਰੇ ਨਹੀਂ, ਅਸੀਂ ਰੱਬ ਦੇ ਵਪਾਰੀ ਹਾਂ, ਰੱਬ ਦੇ ਵਪਾਰੀ, ਰੱਬ ਵੇਚ ਰਹੇ ਹਾਂ। ਪਰ ਜਿਹੜੇ ਰੱਬ ਦੇ ਪਿਆਰੇ ਨੇ ਉਹ ਰੱਬ ਵੇਚਦੇ ਨੇ, ਉਹ ਰੱਬ ਨੂੰ ਕਮਾਉਂਦੇ ਨੇ। ਇੱਕ ਹੁੰਦੀ ਹੈ ਪਿਓ ਨੇ ਜ਼ਮੀਨ ਬਣਾਈ ਤੇ ਪੁੱਤ ਨੇ ਵੇਚਤੀ, ਦਾਦੇ ਨੇ ਬਣਾਈ ਪੋਤੇ ਨੇ ਵੇਚਤੀ, ਜਦੋਂ ਵੇਚੀ ਤੇ ਆਖਰ ਹੱਥਾਂ ਚੋਂ ਗਈ ਹੈ ਨਾ, ਗਵਾਚੀ ਹੋਈ ਹੈ ਨਾ, ਆਈ ਥੋੜੀ ਹੈ। ਇਹ ਥੋੜੀ ਕਿ ਆਪਣੇ ਕੋਲ ਪ੍ਰੋਪਰਟੀ ਵੱਧ ਗਈ ਹੈ ਜਾਂ ਆਪਣੇ ਕੋਲ ਧਨ ਦੌਲਤ ਦਾ ਸੋਰਸ ਜਿਹੜਾ ਉਹ ਵੱਧ ਗਿਆ। ਜੇ ਆਪਾਂ ਆਪਣੇ ਘਰ ਚੋਂ ਕੋਈ ਵਸਤੂ ਨਿਲਾਮ ਕਰ ਦਿੱਤੀ ਹੈ, ਵੇਚ ਦਿੱਤੀ, ਤੇ ਉਹ ਘਰੋਂ ਮੁੱਕੀ ਹੈ, ਵਧੀ ਨਹੀਂ ਹੈ। ਪਰ ਜਿਹੜਾ ਪਿਓ ਦੇ ਕਿੱਲੇ ਦੇ ਨਾਲ ਹੋਰ ਕਿੱਲਾ ਜੋੜ ਦੇਵੇ ਵੀ ਮੇਰੇ ਪਿਓ ਨੇ ਤੇ ਇੱਕ ਏਕੜ ਖਰੀਦੀ ਸੀ, ਇੱਕ ਕਿੱਲਾ ਖਰੀਦਿਆ ਸੀ, ਮੈਂ ਹੁਣ ਪਿਓ ਦੇ ਨਾਲ ਦੇ ਜਿਹੜੇ ਨੇ ਉਹ ਦੋ ਕਿੱਲੇ ਹੋਰ ਖਰੀਦ ਕੇ ਇੱਕ ਤੋਂ ਤਿੰਨ ਕਰਨੇ ਨੇ, ਭਾਵ ਚੀਜ਼ ਵਧੀ ਹੈ, ਕਮਾਈ ਕੀਤੀ ਹੈ, ਦੌਲਤ 'ਚ ਵਾਧਾ ਹੋਇਆ ਹੈ। ਰੱਬ ਵੇਚਣ ਵਾਲੀ ਵਸਤੂ ਨਹੀਂ ਹੈ, ਜੇ ਰੱਬ ਨੂੰ ਵੇਚਾਂਗੇ ਤੇ ਆਖਿਰਕਾਰ ਉਹਨੇ ਸਾਡੇ ਵਿੱਚੋਂ ਨਿਕਲ ਹੀ ਜਾਣਾ ਨਾ, ਸਹਿਜ ਸਹਿਜ ਆਖਿਰਕਾਰ ਤੇ ਸਾਡੇ ਵਿੱਚੋਂ ਦੂਰ ਹੋ ਹੀ ਜਾਣਾ ਨਾ, ਰੱਬ ਨੇ ਫਿਰ ਸਹਿਜ ਸਹਿਜ ਵੇਚਣਾ ਹੀ ਸ਼ੁਰੂ ਕਰ ਦਿੱਤਾ। ਤੇ ਰੱਬ ਤੇ ਕਮਾਉਣ ਵਾਲੀ ਚੀਜ਼ ਹੈ, ਉਹ ਤੇ ਕਮਾਈ ਕਰਨੀ ਚਾਹੀਦੀ ਉਹਦੀ। ਜਨਮ ਮਰਨ ਵਿੱਚ ਉਹ ਸੰਤ ਮਹਾਂਪੁਰਸ਼ ਸਾਧੂ ਜਨ ਨਹੀਂ ਆਉਂਦੇ ਜਿਹੜੇ ਰੱਬ ਨੂੰ ਕਮਾਉਂਦੇ ਨੇ, ਜਿਹੜੇ ਕਮਾਈ ਕਰਦੇ ਨੇ। ਤੇ ਰੱਬ ਦੇ ਪਿਆਰਿਆਂ 'ਚ ਉਹ ਨਹੀਂ ਆਉਂਦੇ ਜਿਹੜੇ ਸਾਡੀ ਤਰ੍ਹਾਂ ਰੱਬ ਵੇਚਦੇ ਨੇ ਵੀ ਇੰਨੇ ਪੈਸੇ ਦਿਓ ਤੇ ਰੱਬ ਵੇਚ ਦਿੰਦੇ ਤੈਨੂੰ, ਰੱਬ ਦੇ ਦਿੰਦੇ ਤੈਨੂੰ। ਇਹ ਮੈਂ ਕਈ ਵਾਰਾਂ ਬੇਨਤੀ ਕੀਤੀ ਹੈ, ਕਈ ਵਾਰਾਂ ਫਿਰ ਬੇਨਤੀ ਕਰਾਂ। ਗੁਰੂ ਕੇ ਸਿੱਖੋ ਆਪਾਂ ਪਾਠ ਕਰਾਉਂਦੇ ਹਾਂ ਨਾ, ਪਾਠ ਕਰਾਉਣ ਵਾਸਤੇ ਨਹੀਂ ਹੁੰਦਾ, ਪਾਠ ਕਰਨ ਵਾਸਤੇ ਹੁੰਦਾ ਹੈ, ਕਰਾਉਣ ਵਾਸਤੇ ਨਹੀਂ ਹੈਗਾ।
ਇਹ ਕਰਨ ਵਾਲੀ ਵਸਤੂ ਹੈ। ਆਇਓ ਪੜ੍ਹਨ ਸੁਣਨ ਕੋ ਬਾਣੀ। ਅਸੀਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਆਪਣੇ ਘਰੇ ਚਾਈ ਚਾਈ ਆਰੰਭ ਕਰਾ ਤੇ ਲੈਂਦੇ ਹਾਂ। ਨਹੀਂ ਗਿਆਨੀ ਜੀ, ਘਰੇ ਹੀ ਕਰਾਉਣਾ। ਜਿਦ ਵੀ ਕਰਦੇ ਨੇ ਕਈ ਗੁਰਮੁਖ, ਨਹੀਂ ਘਰੇ ਹੀ ਕਰਾਉਣਾ ਹੈ। ਪਰ ਮੈਂ ਵੇਖਿਆ ਪਾਠ ਵਾਲੇ ਕਮਰੇ ਚ ਉਹਨਾਂ ਦਾ ਕੁੱਤਾ ਤੁਰਿਆ ਫਿਰਦਾ ਹੁੰਦਾ, ਕੁੱਤਾ। ਤੇ ਗਿਆਨੀ ਨੇ ਕਹਿ ਦੇਣਾ ਵਾ ਆਪਣੇ ਸੁਭਾਅ ਨਾਲ, ਭਾਈ ਆਪਣਾ ਕੁੱਤਾ ਬੰਨੋ, ਇਹ ਗੁਰੂ ਦੀ ਹਜ਼ੂਰੀ ਚ ਗੁਰੂ ਦੇ ਸਾਹਿਬ ਦੇ ਕਮਰੇ ਚ ਤੁਰਿਆ ਫਿਰਦਾ। ਤੇ ਫਿਰ ਉਸੇ ਘਰ ਵਾਲਿਆਂ ਦੀ ਕੋਈ ਧੀ ਕੋਈ ਪੁੱਤ ਬੋਲਦਾ, ਨਹੀਂ ਗਿਆਨੀ ਜੀ ਇਹ ਸਾਡਾ ਪਾਲਤੂ ਹੈ ਤੇ ਇਹ ਨਵਾਲਿਆ ਧਵਾਲਿਆ ਹੈ, ਨਵਾਲਿਆ ਧਵਾਲਿਆ ਹੈ, ਮਰਿਆਦਾ ਤੋਂ ਪਰੇ ਦੀ ਬਾਤ। ਕਈ ਘਰਾਂ ਦੇ ਵਿੱਚ, ਮੈਂ ਇੱਕ ਦੀ ਬਾਤ ਨਹੀਂ ਕਰਦਾ, ਮੈਂ ਕਈ ਘਰਾਂ ਦੇ ਵਿੱਚ ਆਪਣੇ ਜੀਵਨ ਇੰਨੇ ਕੁ ਜੀਵਨ ਦੌਰਾਨ ਪਾਠ ਕੀਤੇ ਨੇ ਕਈ ਘਰਾਂ 'ਚ। ਤੇ ਮੈਂ ਅਨੰਤ ਘਰਾਂ ਦੇ ਵਿੱਚ ਵੇਖਿਆ ਗੁਰਮੁਖੋ ਅਖੰਡ ਪਾਠ ਸਹਿਜ ਪਾਠ ਆਰੰਭ ਕਰਾ ਲੈਂਦੇ, ਅਸੀਂ ਆਪਣੇ ਕੁੱਤੇ ਨੂੰ ਸੰਗਲੀ ਨਹੀਂ ਪਾਉਂਦੇ। ਓਦਾਂ ਹੀ ਗੁਰੂ ਸਾਹਿਬ ਜੀ ਦੇ ਕਮਰੇ 'ਚ, ਓਦਾਂ ਹੀ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ, ਓਦਾਂ ਹੀ ਟੱਪ ਕੇ ਕਦੇ ਉੱਧਰ ਕਦੇ ਉੱਧਰ ਉਹ ਘੁੰਮਦਾ। ਤੇ ਜਦੋਂ ਕੋਈ ਗੁਰਮੁਖ ਪਿਆਰਾ ਉਹਨਾਂ ਨੂੰ ਕਹੇ ਭਾਈ ਇਹਨੂੰ ਬੰਨੋ ਇਹਨੂੰ ਸੰਗਲੀ ਪਾਓ, ਤੇ ਅਸੀਂ ਉੱਧਰ ਧਿਆਨ ਹੀ ਨਹੀਂ ਦਿੰਦੇ। ਇਹ ਬੜੀਆਂ ਐਸੀਆਂ ਬਾਤਾਂ ਨੇ ਜਿਹੜੀਆਂ ਗੁਰੂ ਕੀ ਬਾਣੀ ਸਾਨੂੰ ਵਿੱਚੋਂ ਹੋਰ ਪਾਸੇ ਲਿਜਾ ਕੇ ਤੇ ਵਰਜਦੀ ਹੈ, ਟੋਕਦੀ ਗੁਰੂ ਕੀ ਬਾਣੀ ਸਮਝਾਉਂਦੀ ਹੈ। ਮੈਂ ਫਿਰ ਬੇਨਤੀ ਕਰਾਂ, ਮੈਂ ਪ੍ਰਾਰੰਭਤਾ ਤੇ ਇੱਕ ਬੇਨਤੀ ਕੀਤੀ ਹੈ। ਜਿਵੇਂ ਮਾਂ ਦਾ ਬੜਾ ਹੀ ਯਤਨ ਹੁੰਦਾ ਵੀ ਮੇਰਾ ਪੁੱਤ ਸਾਂਭਿਆ ਰਹੇ, ਤੇ ਮਾਂ ਇੱਕ ਢੰਗ ਨਾਲ ਯਤਨ ਨਹੀਂ ਕਰਦੀ, ਪਤਾ ਨਹੀਂ ਉਹ ਕਿੰਨੇ ਕੁ ਯਤਨ ਵਰਤਦੀ ਹੈ, ਕਿੰਨੇ ਕੁ ਪਾਪੜ ਵੇਲਦੀ ਆਪਣੇ ਪੁੱਤ ਨੂੰ ਸਾਂਭਣ ਵਾਸਤੇ। ਇਸੇ ਤਰ੍ਹਾਂ ਗੁਰੂ ਕੀ ਬਾਣੀ ਬੜੇ ਯਤਨ ਕਰਦੀ ਹੈ ਆਪਣੇ ਸਿੱਖਾਂ ਨੂੰ ਸਾਂਭਣ ਵਾਸਤੇ, ਆਪਣੇ ਪੁੱਤਰਾਂ ਨੂੰ ਸਾਂਭਣ ਵਾਸਤੇ, ਆਪਣੇ ਬੱਚਿਆਂ ਨੂੰ ਸਾਂਭਣ ਵਾਸਤੇ। ਬਿਲਕੁਲ ਇੱਥੇ ਵਿਚਾਰ ਹੈ, ਮੁੰਦਾ ਸੰਤੋਖ ਸਰਮ ਪੱਤ ਝੋਲੀ, ਧਿਆਨ ਕੀ ਕਰਹਿ ਵਿਭੂਤ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸਿੱਧਾਂ ਨੇ ਇਹ ਪ੍ਰਸ਼ਨ ਕੀਤਾ, ਤੁਸੀਂ ਕੌਣ ਜੇ? ਗੁਰੂ ਸਾਹਿਬ ਨੇ ਕਿਹਾ ਮੈਂ ਜੋਗੀ ਹਾਂ। ਤੇ ਸਿੱਧ ਕਹਿਣ ਲੱਗੇ ਨਹੀਂ, ਤੁਹਾਡੇ ਤਨ ਤੇ ਖਫਣੀ ਹੈ, ਪੈਰੀ ਖੜਾਵਾਂ ਨੇ, ਸਿਰ ਤੇ ਸਾਫਾ ਹੈ, ਮੋਢੇ ਤੇ ਸਾਫਾ, ਦੋ ਸਾਥੀ ਨਾਲ ਨੇ, ਰਬਾਬ ਤੁਹਾਡੇ ਕੋਲੇ ਹੈ, ਗਾਉਣ ਵਜਾਉਣ ਵਾਲੇ ਤੁਸੀਂ ਹੋ, ਪਰ ਜੋਗੀਆਂ ਵਾਲਾ ਤੇ ਤੁਹਾਡੇ ਤੇ ਕੋਈ ਚਿੰਨ ਹੀ ਨਹੀਂ। ਕੰਨ ਤੁਹਾਡੇ ਪਾਟੇ ਨਹੀਂ, ਕੰਨਾਂ 'ਚ ਤੁਹਾਡੇ ਮੁੰਦਰਾਂ ਨਹੀਂ, ਗਲ ਤੁਹਾਡੇ ਖਿੰਥਾ ਗੋਦੜੀ ਝੋਲੀ ਆਦਿ ਨਹੀਂ, ਹੱਥ 'ਚ ਤੁਹਾਡੇ ਠੂਠਾ ਨਹੀਂ, ਕੋਈ ਪੱਤਰ ਨਹੀਂ ਮੰਗ ਕੇ ਖਾਣ ਵਾਲਾ, ਸਰੀਰ 'ਤੇ ਸਵਾਹ ਤੁਸਾਂ ਮਲੀ ਨਹੀਂ ਹੋਈ, ਸਰੀਰ ਸਿਰ 'ਤੇ ਜੜਾਵਾਂ ਤੁਹਾਡੇ ਹੈ ਨਹੀਂ, ਜੋਗੀ ਤੁਸੀਂ ਕਾਹਦੇ ਹੋ, ਤੁਸੀਂ ਝੂਠ ਬੋਲਦੇ ਹੋ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਨਹੀਂ ਮੈਂ ਬਾਹਰ ਦਾ ਜੋਗੀ ਨਹੀਂ ਹਾਂ, ਮੈਂ ਅੰਦਰ ਦਾ ਜੋਗੀ ਹਾਂ। ਵਿਚਾਰ ਫਿਰ ਹੋਇਆ ਹੈ ਵੀ ਬਾਹਰਲੇ ਸਰੀਰ ਨੇ ਨਾਸ ਹੋ ਜਾਣਾ ਹੈ। ਮੈਂ ਤਾਂ ਹੀ ਕਹਿੰਦਾ ਗੁਰੂ ਕੇ ਸਿੱਖੋ, ਜਿਹੜਾ ਸਾਡੇ ਨਾਲ ਜੁੜਨਾ ਹੈ ਤੁਹਾਡਾ, ਉਹ ਤੁਹਾਡਾ ਵਿਅਰਥ ਹੈ, ਜਿਹੜਾ ਗੁਰੂ ਕੀ ਬਾਣੀ ਨਾਲ ਜੁੜਨਾ ਹੈ ਸਫਲ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਅੰਦਰਲੇ ਜੋਗੀ ਨਾਲ ਜੁੜ, ਜਿੰਨੇ ਨਾਸ ਨਹੀਂ ਹੋਣਾ। ਤੂੰ ਬਾਹਰਲੇ ਜੋਗੀ ਦੀ ਬਾਤ ਕਰਦਾ, ਬਾਹਰਲਾ ਜੋਗੀ ਮਰ ਜਾਣਾ ਹੈ, ਬਾਹਰਲਾ ਜੋਗੀ। ਹਮ ਆਦਮੀ ਹਾਂ ਇੱਕਦਮੀ। ਗੁਰਦੇਵ ਕਹਿਣ ਲੱਗੇ ਸਿੱਧ ਪੁਰਸ਼ੋ, ਮੁੰਦਾ ਅਸੀਂ ਮੁੰਦਰਾਂ, ਇਹ ਜਿਹੜੀਆਂ ਕੰਨ ਪਾੜ ਕੇ ਪਾਉਣ ਵਾਲੀਆਂ ਮੁੰਦਰਾਂ ਇਹ ਨਹੀਂ ਪਾਈਆਂ ਅਸੀਂ, ਇਹ ਨਹੀਂ ਕੰਨਾਂ 'ਚ, ਕੰਨ ਨਹੀਂ ਬਣਾਏ ਹੋਏ ਅਸੀਂ। ਅਸੀਂ ਕੰਨ ਵਿੰਨੇ ਹੋਏ ਨੇ, ਪਰ ਲੇਕਿਨ ਕਾਹਦੇ ਨਾਲ ਵਿੰਨੇ ਹੋਏ ਨੇ? ਸੰਤੋਖ ਦੇ ਨਾਲ ਵਿੰਨੇ ਹੋਏ ਨੇ। ਮੁੰਦਾ ਮੁੰਦਰਾਂ ਜੋਗੀ ਪਾਉਂਦੇ ਨੇ, ਕੱਚ ਦੀਆਂ ਮੁੰਦਰਾਂ। ਸੁਭਾਵਿਕ ਆਪਾਂ ਗਾਉਣ ਵਜਾਉਣ ਵਾਲਿਆਂ ਤੋਂ ਬਹੁਤ ਹੀ ਵਾਰ ਸੁਣਿਆ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ। ਜੋਗੀਆਂ ਦੇ ਤੁਹਾਡੇ ਘਰੇ ਅੱਜ ਵੀ ਜੋਗੀ ਕਿਤੇ ਆਵੇ ਨਾ, ਵੇਖਣਾ ਉਹਨੇ ਕੱਚ ਦਾ ਵੱਡਾ ਹਰਾ ਵਾਲਾ ਜਿਹਾ ਪਾਇਆ ਹੋਏਗਾ ਕੰਨ 'ਚ। ਤੇ ਗੁਰਦੇਵ ਕਹਿੰਦੇ ਮੈਂ ਇਹ ਕੱਚ ਦਾ ਵਾਲਾ ਨਹੀਂ ਪਾਇਆ, ਕੱਚ ਦੀ ਮੁੰਦਰਾ ਨਹੀਂ ਪਾਈ ਹੋਈ। ਕਿਹੜੀ ਪਾਈ ਹੈ? ਮੁੰਦਾ ਸੰਤੋਖ, ਮੈਂ ਸੰਤੋਖ ਦੀ ਪਾਈ ਹੋਈ ਹੈ। ਤੇ ਗੋ ਸਿੱਧਾਂ ਨੇ ਫਿਰ ਇਹ ਸਵਾਲ ਕਰ ਦਿੱਤਾ, ਇੰਨੀ ਬਾਤ ਹਾਲੇ ਗੁਰਦੇਵ ਦੀ
ਹੋਈ ਸੀ ਮੁੰਡਾ ਸੰਤੋਖ ਕਹਿੰਦੇ ਮੈਂ ਸੰਤੋਖ ਦਾ ਮੁੰਦਰਾ ਪਾਇਆ ਹੋਇਆ ਸੰਤੋਖ ਦੀ ਮੁੰਦਾ ਪਾਈ ਹੋਈ ਹੈ ਤੇ ਸਿੱਧ ਨੇ ਫਿਰ ਸਵਾਲ ਕਰਤਾ ਸਿੱਧ ਕਹਿਣ ਲੱਗੇ ਮਹਾਰਾਜ ਦੋ ਮੁੰਦਰਾਂ ਪਾਈ ਦੀਆਂ ਨੇ ਤੁਸੀਂ ਇੱਕ ਦਾ ਜ਼ਿਕਰ ਕੀਤਾ ਮੁੰਦਰਾਂ ਦੋ ਹੁੰਦੀਆਂ ਨੇ ਆ ਭੈਣਾਂ ਕੰਨ ਬਣਾਉਂਦੀਆਂ ਨੇ ਤੇ ਦੋ ਵਾਲੀਆਂ ਪਾਉਂਦੀਆਂ ਨੇ ਕਾਂਟੇ ਪਾਉਂਦੀਆਂ ਨੇ ਟੋਪ ਸਾਧ ਪਾਉਂਦੀਆਂ ਨੇ ਤੁਸੀਂ ਇੱਕੇ ਮੁੰਦਰਾ ਦੀ ਬਾਤ ਕੀਤੀ ਹੈ ਗੁਰਦੇਵ ਕਹਿੰਦੇ ਨਹੀਂ ਮੈਂ ਦੂਜੀ ਵੀ ਪਾਈ ਹੈ ਉਹ ਹੈ ਸ਼ਰਮ ਮੈਂ ਸ਼ਰਮ ਦੀ ਮੁੰਦਰਾ ਪਾਈ ਹੋਈ ਹੈ ਗੱਲ ਕਹਿਣ ਨੂੰ ਦਿਲ ਨਹੀਂ ਕਰਦਾ ਪਰ ਲੇਕਿਨ ਕਹਿਣੀ ਪਵੇਗੀ ਤੁਸੀਂ ਤਮਾਮ ਗੁਰੂ ਘਰਾਂ ਦੇ ਗ੍ਰੰਥੀਆਂ ਦੀ ਤਮਾਮ ਮੰਦਰਾਂ ਦੇ ਪੁਜਾਰੀਆਂ ਦੀ ਤਮਾਮ ਮਸੀਤ ਦੇ ਮੌਲਵੀਆਂ ਦੀ ਤੇ ਤਮਾਮ ਚਰਚ ਦੇ ਪਾਦਰੀਆਂ ਦੀਆਂ ਇਹ ਗਾਥਾਵਾਂ ਸੁਣ ਚੁੱਕੇ ਜੇ ਬੁਰਾ ਨਾ ਮਨਾਉਣਾ ਜੋ ਸੱਚ ਮੈਂ ਉਹ ਕਹਿਣ ਲੱਗਾ ਸੁਣਨ ਮਿਲਦਾ ਵੀ ਫਲਾਨੇ ਗੁਰਦਰ ਦਾ ਗ੍ਰੰਥੀ ਫਲਾਨੇ ਪਿੰਡ 'ਚ ਸੇਵਾ ਕਰਦਾ ਸੀ ਉੱਥੋਂ ਦੀ ਕੁੜੀ ਭਜਾ ਕੇ ਲੈ ਗਿਆ ਬੁਰਾ ਨਾ ਮਨਾਉਣਾ ਇਹ ਗੱਲ ਕਹਿਣ ਵਾਲੀ ਹੈ ਵੀ ਨਹੀਂ ਪਰ ਕਹਿਣੀ ਪੈਣੀ ਹੈ ਕਹਿਣੀ ਤਾਂ ਪੈਣੀ ਹੈ ਕਿਉਂਕਿ ਆਪਾਂ ਅਰਥ ਪੂਰੇ ਕਰਨੇ ਨੇ ਇਸ ਪੰਕਤੀ ਦੇ ਫਲਾਨੇ ਮੰਦਰ ਦਾ ਪੁਜਾਰੀ ਹੈ ਪੁਜਾਰੀ ਪੂਜਣ ਵਾਲਾ ਕਿਹਨੂੰ ਰਾਮ ਨੂੰ ਹਰੀ ਨੂੰ ਭਗਵਾਨ ਨੂੰ ਪਰਮੇਸ਼ਰ ਨੂੰ ਤੋ ਫਲਾਨੇ ਸ਼ਹਿਰ ਚੋਂ ਕੁੜੀ ਭਜਾ ਕੇ ਲੈ ਗਿਆ ਇਹ ਕਰਮ ਕਿਉਂ ਹੋਇਆ ਗ੍ਰੰਥੀ ਕੋ ਹੋਵੇ ਮੌਲਵੀ ਕੋ ਹੋਵੇ ਪਾਦਰੀ ਕੋ ਹੋਵੇ ਪੁਜਾਰੀ ਕੋ ਹੋਵੇ ਇਹ ਕਰਮ ਕਿਉਂ ਹੋਇਆ ਭਲਾ ਕਿਉਂਕਿ ਉਹਨੇ ਆਪਣੇ ਕੰਨ ਨਹੀਂ ਸਨ ਬੰਨੇ ਹੋਏ ਉਹਨੇ ਆਪਣੇ ਕੰਨ ਨਹੀਂ ਸਨ ਬੰਨੇ ਹੋਏ ਬਾਹਰਲਾ ਕੰਨ ਨਹੀਂ ਬੰਨਣਾ ਗ੍ਰੰਥੀ ਨੇ ਹੁਣ ਮੈਂ ਇੱਥੇ ਵਾਲੀਆਂ ਪਾ ਕੇ ਬਹਿ ਜਾਵਾਂ ਤੁਹਾਨੂੰ ਕਿੰਨਾ ਬੁਰਾ ਲੱਗੇਗਾ ਵੀ ਗੁਰਦਰ ਦਾ ਗ੍ਰੰਥੀ ਕਥਾ ਵਾਚਕ ਹੈ ਵਾਲੀਆਂ ਪਾ ਕੇ ਬੈਠਾ ਹੈ ਜਿਹੜਾ ਵੀ ਆ ਲਾਈਵ ਵੇਖੇਗਾ ਉਹ ਲਾਣਤਾਂ ਪਾਵੇਗਾ ਵੀ ਗਿਆਨੀ ਤੂੰ ਕਾਹਦਾ ਗਿਆਨੀ ਹੈ ਡੁੱਬ ਕੇ ਮਰ ਜਾ ਕਿਤੇ ਨੱਕ ਡੋਬ ਕੇ ਵੀ ਤੂੰ ਹੈ ਗੁਰਦਰ ਦਾ ਗ੍ਰੰਥੀ ਕਰੇ ਕਥਾ ਤੇ ਕੰਨ ਬਣਾ ਕੇ ਤੇ ਵਾਲੀਆਂ ਪਾਈ ਫਿਰਦਾ ਕਾਂਟੇ ਪਾਈ ਫਿਰਦਾ ਸਾਡੇ ਪਾਉਣ ਵਾਲੇ ਇਹ ਕਾਂਟੇ ਨਹੀਂ ਜਿਹੜੇ ਸੋਨੇ ਦੇ ਨੇ ਜਾਂ ਕੱਚ ਦੇ ਨੇ ਜਾਂ ਟੋਪਸ ਨੇ ਜਾਂ ਹੋਰ ਨੇ ਸਾਡੇ ਕੰਨ 'ਚ ਕਾਂਟੇ ਤੇ ਵਾਲੀਆਂ ਪਾਉਣ ਵਾਲੇ ਨੇ ਸੰਤੋਖ ਤੇ ਸ਼ਰਮ ਸੰਤੋਖੀ ਹੋਣਾ ਗੁਰਦੇਵ ਕਹਿੰਦੇ ਤੁਸੀਂ ਸਿੱਧੋ ਕੰਨ ਬਣਾਏ ਨੇ ਆਪਣੇ ਕੰਨ ਪੜਾਏ ਹੋਏ ਨੇ ਕੰਨਾਂ 'ਚ ਕਾਂਟੇ ਪਾਏ ਹੋਏ ਨੇ ਕੱਚ ਦੇ ਕਾਂਟੇ ਪਾਏ ਹੋਏ ਨੇ ਤੁਸੀਂ ਪਰ ਲੇਕਿਨ ਤੁਸੀਂ ਆਪਣਾ ਮਨ ਰੂਪੀ ਕੰਨ ਨਹੀਂ ਬੰਨਿਆ ਹੋਇਆ ਦਰ ਦਰ ਜਾਂਦੇ ਜੇ ਘਰ ਘਰ ਫਿਰਦੇ ਜੇ ਲੋਕਾਂ ਦੀਆਂ ਧੀਆਂ ਵੱਲ ਬੁਰਾ ਭਲਾ ਵਹਿੰਦੇ ਜੇ ਤੁਸੀਂ ਕਿੱਥੇ ਕੁਝ ਬੰਨਿਆ ਹੋਇਆ ਜੇ ਬੰਨਣਾ ਹੈ ਤੇ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਜੋ ਮੈਂ ਬੰਨੀ ਬੈਠਾ ਉਹ ਆਓ ਬੰਨੀਏ ਜੋਗੀ ਹੋਵਾ ਜਗ ਭਵਾ ਘਰ ਘਰ ਭੀਖਿਆ ਲਿਓ ਦਰਗਹਿ ਲੇਖਾ ਮੰਗੀ ਹੈ ਕਿਸ ਕਿਸ ਉੱਤਰ ਦਿਓ ਉਹ ਜੋਗੀ ਹੋ ਗਏ ਤੂੰ ਸੰਸਾਰ ਦੇ ਵਿੱਚ ਘਰ ਘਰ ਜਾ ਕੇ ਭਿੱਖਿਆ ਮੰਗਦਾ ਹੈ ਲੋਕਾਂ ਦਾ ਬੁਰਾ ਭਲਾ ਨੌਲਦਾ ਹੈ ਕਦੇ ਕਹਿੰਦਾ ਕਿਸੇ ਨੇ ਲੂਣ ਨਹੀਂ ਪਾਇਆ ਕਦੇ ਕਹਿੰਦਾ ਕਿਸੇ ਨੇ ਮਿਰਚ ਨਹੀਂ ਪਾਈ ਕਦੇ ਕਹਿੰਦਾ ਕਿਸੇ ਨੇ ਘਿਓ ਨਹੀਂ ਪਾ ਕੇ ਦਿੱਤਾ ਮੈਨੂੰ ਕਾਹਦਾ ਜੋਗੀ ਹੈ ਤੂੰ ਮੈਂ ਅੱਗੇ ਵੀ ਇੱਕ ਦੋ ਵਾਰੀ ਬਾਬਾ ਫਰੀਦ ਜੀ ਦਾ ਜ਼ਿਕਰ ਕੀਤਾ ਹੈ ਫਰੀਦਾ ਦਰ ਦਰਵੇਸੀ ਗਾਖੜੀ ਚੋਪੜੀ ਪ੍ਰੀਤ ਚੋਪੜੀ ਪ੍ਰੀਤ ਚੋਪੜੀ ਪ੍ਰੀਤ ਦਾ ਭਾਵ ਇਹ ਹੈ ਵੀ ਤੁਸੀਂ ਕੋਈ ਮੈਨੂੰ ਲੈ ਜਾਓ ਆਪਣੇ ਘਰੇ ਵੀ ਬਾਬਾ ਜੀ ਗਿਆਨੀ ਜੀ ਭਾਈ ਜੀ ਤੁਹਾਨੂੰ ਅੱਜ ਪ੍ਰਸ਼ਾਦਾ ਛਕਾਉਣਾ ਹੈ ਤਾਂ ਮੈਂ ਪ੍ਰਸ਼ਾਦਾ ਛਕਾਂ ਤੇ ਪ੍ਰਸ਼ਾਦਾ ਛਕਦਿਆਂ ਜਾਂ ਛਕ ਕੇ ਆਣ ਕੇ ਤੇ ਮੈਂ ਕਹਾਂ ਵੀ ਸੱਦ ਲੈਂਦੇ ਨੇ ਲੋਕੀ ਘਰੇ ਪ੍ਰਸ਼ਾਦਾ ਛਕਣ ਲਈ ਵੀ ਨਾ ਦਾਲ 'ਚ ਲੂਣ ਨਾ ਮਿਰਚ ਨਾ ਮਸਾਲਾ ਨਾ ਮਾਸਾ ਘਿਓ ਦਾ ਚਮਚਾ ਪਾਇਆ ਕਿਤੇ ਇਹੋ ਜਿਹੇ ਪ੍ਰਸ਼ਾਦੇ ਖੁਣੋਂ ਕੀ ਥੁੜਿਆ ਸੀ ਚੋਪੜੀ ਪ੍ਰੀਤ ਮੈਨੂੰ ਚੋਪੜੀ ਰੋਟੀ ਨਾਲ ਪ੍ਰੀਤ ਹੈ ਸੁੱਕੀ ਨਾਲ ਪ੍ਰੀਤ ਨਹੀਂ ਹੈ ਤੇ ਇੱਦਾਂ ਹੀ ਬਾਬਾ ਫਰੀਦ ਗਜਾ ਮੰਗਦਾ ਮੰਗਦਾ ਡਾਲੀ ਮੰਗਦਾ ਮੰਗਦਾ ਇੱਕ ਰਾਣੀ ਦੇ ਘਰੇ ਚਲਿਆ ਗਿਆ ਰਾਣੀ ਦੇ ਘਰੇ ਤੇ ਬਾਬੇ ਫਰੀਦ ਨੇ ਦਰ ਤੇ ਖਲੋ ਕੇ ਕਲਾਮ ਪੜ੍ਹੀ ਕਹਿਣ ਲੱਗਾ ਲਿਆਓ ਭਈ ਸਾਧੂ ਆਏ ਨੇ ਫਕੀਰ ਆਏ ਨੇ ਸੰਤ ਆਏ ਨੇ ਮਹਾਂਪੁਰਸ਼ ਆਏ ਨੇ ਤੁਹਾਡੇ ਦਰ ਤੇ ਕੋਈ ਲਿਆਓ ਪੇਟ ਪੂਰਤੀ ਦਾ ਸਾਧਨ ਰਾਣੀ ਨੇ ਆਪਣੀ ਨੌਕਰਾਣੀ ਨੂੰ ਆਵਾਜ਼ ਦਿੱਤੀ ਨਹੀਂ ਮਹਾਂਪੁਰਸ਼ ਆਏ ਨੇ
नी साधु आए ने, नी रब दे संत आए ने, लिया साधुआं नू कुछ शिकाइए। ते जड़ी नौकराणी बड़ी अकल वाली है, बड़ी मत वाली है, बड़ी ज्ञान नाल भरी हुई स्त्री सी। जदों उहदे कन्नां ने सुनिया ना साधु आए ने, ते नौकराणी ने फिर छोले भे सन पानी च वह लिया के ते राणी दे हथ ते कौला रख दिता। ते जदों राणी दे हथ ते कौला रखिया ते राणी ने जदों बाबे फरीद दे अगे कीते ते बाबा फरीद कहन लगा भी राणी महिलां दी मालक है, तू राज भाग तेरे कोल है, जगीरां दी तू मालक है, कमी तुहाडे महिलां च किसी गल की नहीं, तो ये ना कोई गंढा, ना कोई लसन, ना कोई लून, ना कोई मिर्च, ना कि घ्यो का चमचा, एहो जी भिख्या देन खड़ो तेरे की थुड़िया है राणी। तो राणी ने पूछा बाबा जी स्वाद नहीं की गल? तो बाबा फरीद कह लगा फुकले है, फुकले बिल्कुल फुकले, खा के वेख ला भावे। तो राणी चढ़ गुस्सा गया, तप चढ़ गया राणी, राणी पै गई नौकराणी, नी तेरा बेड़ा गर्क हो जे, तेरा साधु आए नी घरे, तू कई कुछ क्या उंतरीये नखतीये, नी साधु आए नी, साधुआं दा निरादर कीता तू, फुगले छोले दे के चने दे के। नौकराणी कहन लगी जी गुस्ताखी माफ, मैं एक वचन कहा। राणी कहन लगी कह तू हुण की कहना चाहनी है। कह लगी तुसी संत क्या आए ने, तुसी क्या साधु आए ने, तुसी क्या महापुरश आए ने, रब दे प्यारे आए ने, जे ते रब दे प्यारे ने, जे ते साधु ने, जे ते संत ने, फिर वो स्वाद नहीं लाउंदे। साधु स्वाद नहीं लाउंदा, साधु दा ना ही साधु तां पिया जे उन्हें शरीर साध लिया, जे उन्हें आ रसना साध ली है ना, जिहड़ी दस दिंदी है खट्टा है, मिठा है, कौड़ा है, बक बका है, कसैला है, जिन्हें ये कौड़े कसैले दसन वाले रसना नू साध लिया, साधु ही वो है। दूजे नू एवें साधु कही जाना, दूजे नू एवें साधु कही जाना, जिन्हें अपना तन साध लिया भी मैं हुण कोट नहीं पाउणा, वधिया कपड़े नहीं पाउणे, टौर नहीं कढ़णा, ओनू ते साधु कही है। ते जिहड़ा साधु जराबा ही नहीं लाउंदा पैरां च, ओनू किवें साधु कही है। जिन्हें शरीर साध लिया ओनू माता गुजर कौर नू ते कहीए भी उह साधु सी। जिन्हें शरीर साध लिया ठंडे बुरज च बैठी है, हवा वज रही ने, हवा दे झोंके वज रहे ने, पर माई कह रही है तेरा भाणा मीठा लागे, हे गुरु अर्जन तेरा भाणा मिठा, हे मेरे सिर दे साईं मेरे मालक गुरु तेग बहादुर तेरा भाणा मिठा। सह बाबा अजीत सिंह, सह बाबा जुझार सिंह, सह बाबा जोरावर सिंह, सह बाबा फतेह सिंह नू ते साधु कहीए, जिन्हां ने शरीर साध ले ने। भाई उदय सिंह नू, भाई जीवन सिंह जैते नू, बाबा कोठा सिंह नू, बाबा गुलाब सिंह नू, बाबा वरियाम सिंह नू, बाबा हरा सिंह नू, जिहड़े गुरदेव दे नाल चमकौर दी गढ़ी च बैठे, उन्हां नू ते साधु कहीए, जिन्हां ने शरीर साध ले ने, भुखे प्यासे भी बैठे ने, पर जिहड़े चुस्के लाउंदे ने उहनू किवें साधु कहीए। नौकराणी कहन लगी तुसां साधु किया है, संत किया है, रब दे प्यारे किया है, ते जे ते इहनां दे कोले इह तखल्लस इह अहुदे है ने, ते फिर इहनां नू लूण मिर्च मसाला नहीं वेखणा चाहीदा, जिद्दां दे मिले सी सत कह के छक लैणे चाहीदे सी। ते जे इहनां ने स्वाद लाउणे ने, तो फिर साधु कहतो कहिंदे ने, कहण भी अहीं स्वादे आए हाँ, तो लियाओ चटपटा भोजन छकीए, मैं चटपटा बना के दिंदी, महिला च कितने खजाने च कमी है कितने लूण मिर्च मसाले की, मैं वध पा के देंगी, मासा जे करारा खांदा होगा फरीद का। बाबे फरीद दे थिल च आवाज नहीं सी वज रही, नौकराणी दे बोल नहीं सन, बाबे फरीद दे दिल च तीर वज रहे सन, नौकराणी दे तीर। उस वेले बाबे फरीद ने शब्द पंक्ति उचारण की सी, फरीदा दर दरवेसी गाखड़ी चोपड़ी प्रीत, तेरी चोपड़ियां नाल प्रीत है, तेनू संत कौन कवेगा, तेनू साधु कौन कवेगा। इस करके गुरदेव गुरु नानक साहब सचे पातशाह जी ने भी सिद्धां नू कहा, ए सिद्ध पुरशो,
ਬਾਹਰਲੀਆਂ ਜਿਹੜੀਆਂ ਕੰਨਾਂ 'ਚ ਤੁਸੀਂ ਮੁੰਦਰਾਂ ਪਾਈਆਂ ਹੋਈਆਂ ਨੇ ਇਹਨਾਂ ਦਾ ਕੋਈ ਫਾਇਦਾ ਨਹੀਂ। ਆ ਪਿੱਛੇ ਜੇ ਇੱਕ ਖਬਰ ਆਈ ਸੀ ਵੀ ਇੱਕ ਦਿਨ ਵੇਲੇ ਜੋਗੀ ਪਿੰਡਾਂ 'ਚ ਫਿਰਦਾ ਰਿਹਾ ਅਤੇ ਉਹਨੇ ਦਿਨ ਵੇਲੇ ਸਾਰੇ ਪਿੰਡ ਦੇ ਵਿੱਚ ਫਿਰ ਕੇ ਕਿਆਫਾ ਲਾਇਆ ਵੀ ਕਿਹੜੇ ਪਿੰਡ 'ਚ ਕਿਹੜਾ ਸੁੱਤਾ ਹੈ, ਕਿਹੜਾ ਜਾਗਦਾ ਹੈ, ਕਿਹੜੇ ਘਰ ਨੀਵਾਂ ਹੈ, ਕਿਹੜਾ ਉੱਚਾ ਹੈ, ਕਿਹੜਾ ਦਰਵਾਜ਼ਾ ਮਾੜਾ ਹੈ, ਕਿਹੜਾ ਚੰਗਾ ਹੈ, ਕਿਹੜੇ ਅਵੇਸਲੇ ਨੇ, ਕਿਹੜੇ ਸੁਚੇਤ ਨੇ। ਦਿਨੇ ਜੋਗੀ ਬਣ ਕੇ ਮੁੰਦਰਾ ਪਾ ਕੇ, ਠੂਠਾ ਲੈ ਕੇ, ਖਫਣੀ ਪਾ ਕੇ, ਭੰਗਵੀਂ ਅਤੇ ਸੱਪ ਲੈ ਕੇ ਘੁੰਮਦਾ ਰਿਹਾ ਅਤੇ ਰਾਤ ਨੂੰ ਉਹੀ ਜੋਗੀ ਚੋਰੀ ਕਰਨ ਪੈ ਗਿਆ, ਪਿੰਡ 'ਚ ਫੜਿਆ ਗਿਆ, ਲੋਕਾਂ ਡਾਂਗ ਫੇਰੀ। ਮੰਨ ਗਿਆ ਵੀ ਮੈਂ ਦਿਨ ਵੇਲੇ ਜੋਗੀ ਬਣ ਕੇ ਆਉਂਦਾ। ਗੁਰੂ ਨਾਨਕ ਕਹਿੰਦਾ ਐਸਾ ਜੋਗੀ ਨਾ ਬਣ, ਐਸਾ ਜੋਗੀ ਨਾ ਬਣ ਵੀ ਦਿਨੇ ਵਿਖਾਵਾ ਕਰੇ, ਰਾਤ ਨੂੰ ਠੱਗਦਾ ਫਿਰੇ ਲੋਕਾਂ ਨੂੰ। ਜੇ ਜੋਗੀ ਬਣਨਾ ਹੈ ਤੇ ਅੰਦਰੋਂ ਜੋਗੀ ਬਣ, ਅੰਦਰ ਨੂੰ ਸਾਧ, ਅੰਦਰ ਨੂੰ ਰੋਕ। ਐਸਾ ਜੋਗੀ ਬਣ ਜੇ ਮਿਲ ਜੇ ਤੇ ਖਾ ਲਵੇ, ਜੇ ਨਾ ਮਿਲੇ ਤੇ ਨਾ ਖਾਵੇ। ਜੋਗੀ ਤੋਂ ਬਾਤ ਆ ਗਈ, ਮੇਰੇ ਨਗਰ ਦੇ ਨਜ਼ਦੀਕ ਹੀ ਨਗਰ ਉਦੋ ਕੇ ਕਲਾਂ ਹੈ, ਮਸ਼ਹੂਰ ਨਗਰ ਹੈ, ਤੁਸੀਂ ਸੁਣਿਆ ਹੋਏਗਾ। ਉੱਥੇ ਨਾਗੀਆਣਾ ਗੁਰਦੁਆਰਾ ਸਾਹਿਬ ਵੀ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ ਨੇ ਉੱਥੇ। ਉਸ ਨਗਰ 'ਚ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਆਪਣੇ ਮੁਬਾਰਕ ਚਰਨ ਪਾਏ ਨੇ। ਉਸ ਉਦੋ ਕੇ ਨਗਰ ਦੇ ਵਿੱਚ ਇੱਕ ਸਾਧੂ ਰਹਿੰਦਾ ਹੁੰਦਾ ਸੀ, ਰਹਿਣਾ ਉਹਨੇ ਜੋਗੀਆਂ ਵਾਂਗ ਹੀ, ਭੰਗਵੇਂ ਕੱਪੜੇ ਪਾ ਕੇ ਰੱਖਣੇ। ਪਰ ਮੈਂ ਬੜਾ ਲੰਮਾ ਸਮਾਂ ਉਸ ਮਹਾਂਪੁਰਸ਼ ਨੂੰ ਆਪਣੇ ਹੱਥੀਂ ਭੋਜਨ ਛਕਾਇਆ ਲਿਜਾ ਲਿਜਾ ਕੇ ਘਰੋਂ, ਅਤੇ ਮੈਂ ਵੇਖਿਆ ਉਹਨੇ ਨਹੀਂ ਸਨ ਕੰਨ ਕੁੰਨ ਆਦਿ ਨਹੀਂ ਸਨ ਵਿੰਨੇ ਹੋਏ, ਉਹਨੇ ਮੁੰਦਰਾ ਮੰਦਰਾ ਪਾਉਣ ਦਾ ਸ਼ੌਕੀਨ ਨਹੀਂ ਸੀ ਹੈਗਾ ਉਹ। ਪਰ ਮੈਂ ਉਸ ਜੋਗੀ ਦਾ ਜੋਗ ਐਸਾ ਵੇਖਿਆ ਹੈ, ਪ੍ਰਸ਼ਾਦਾ ਲੈ ਕੇ ਜਾਣਾ, ਸਭ ਤੋਂ ਪਹਿਲਾਂ ਜਾਂਦਿਆਂ ਉਹਨੇ ਬਹੁਤ ਸਾਰੀਆਂ ਅਸੀਸਾਂ ਦੇਣੀਆਂ, ਅਸੀਸਾਂ ਦੇਣੀਆਂ ਉਹਨੇ, ਪ੍ਰਸ਼ਾਦਾ ਰੱਖ ਆਉਣਾ, ਬੰਨਿਆ ਪ੍ਰਸ਼ਾਦਾ ਰੱਖਿਆ, ਉਹਨੇ ਆਪਣੇ ਭਜਨ ਸਿਮਰਨ ਬੰਦਗੀ ਦੇ ਵਿੱਚ ਲੱਗੇ ਰਹਿਣਾ। ਅਤੇ ਜਦੋਂ ਅਗਲੇ ਦਿਨ ਜਾਣਾ ਨਾ ਵੀ ਬਾਬਾ ਜੀ ਪ੍ਰਸ਼ਾਦਾ, ਅਤੇ ਉਹਨੇ ਕਹਿਣਾ ਇਹ ਰੱਖ ਜਾ ਅਤੇ ਉਹ ਲੈ ਜਾ। ਪ੍ਰਸ਼ਾਦਾ ਜਦੋਂ ਚੁੱਕਣਾ ਤਾਂ ਉਦਾਂ ਹੀ ਬੰਨਾ ਪਿਆ ਹੋਣਾ ਜਿੱਦਾਂ ਰੱਖ ਕੇ ਆਏ ਸਨ। ਅਤੇ ਇੱਕ ਦੋ ਵਾਰੀ ਮੈਂ ਬਾਹਰ ਆਉਂਦਿਆਂ ਆਉਂਦਿਆਂ, ਹਾਲਾਂਕਿ ਬਚਪਨ ਸੀ, ਕੋਈ ਐਡੀ ਸੋਝੀ ਨਹੀਂ ਸੀ ਵੀ ਸਾਧੂ ਦਾ ਸਤਿਕਾਰ ਮਾਣ ਕਿਵੇਂ ਕਰਨਾ, ਇੰਨੀ ਅਕਲ ਨਹੀਂ ਸੀ ਉਦੋਂ। ਉਦੋਂ ਸਿਰਫ ਉਹਨੂੰ ਇੱਕ ਬੰਦੇ ਦੇ ਤੌਰ 'ਤੇ ਵੀ ਇੱਕ ਕੋਈ ਫਕਰ ਫਕੀਰ ਰਹਿੰਦਾ ਹੈ, ਚਲੋ ਇਕੱਲਾ ਰਹਿੰਦਾ ਹੈ, ਕੁਟੀਆ ਹੈ, ਕੋਈ ਨਹੀਂ ਅੱਗਾ ਪਿੱਛਾ, ਨਹੀਂ ਕੋਈ ਘਰੇ ਕੋਲ ਪਕਾਉਣ ਵਾਲਾ, ਇਕੱਲਾ ਹੀ ਰਹਿੰਦਾ ਸੀ ਉਹ ਵੀ ਚਲੋ ਸੇਵਾ ਹੀ ਆ ਰੋਟੀ ਪਾਣੀ। ਅਤੇ ਉਹ ਵੀ ਕੋਈ ਮੇਰੇ ਹੀ ਆਪਣੀ ਸਿਆਣਪ ਨਹੀਂ ਸੀ, ਘਰ ਦੇ ਉਹਦੇ ਨਾਲ ਪਿਆਰ ਕਰਦੇ ਸਨ ਅਤੇ ਮੈਨੂੰ ਤੋਰ ਦਿੰਦੇ ਸਨ ਵੀ ਜਾ ਪ੍ਰਸ਼ਾਦਾ ਫੜਾ ਕੇ ਆ ਉਹਨੂੰ, ਅਤੇ ਮੈਂ ਚਲਿਆ ਜਾਂਦਾ ਸੀ। ਅਤੇ ਇੱਕ ਦੋ ਵਾਰੀ ਮੈਨੂੰ ਇੱਦਾਂ ਹੀ ਵਧਿਆ ਬਣਾਇਆ, ਪ੍ਰਸ਼ਾਦਾ ਵਾਪਸ ਮੋੜਿਆ ਅਤੇ ਮੇਰੇ ਕੋਲ ਰਿਹਾ ਨਾ ਗਿਆ। ਅਤੇ ਇੱਕ ਦਿਨ ਮੈਂ ਕਹਿਤਾ, ਮੈਂ ਕਿਹਾ ਬਾਬਾ ਜੀ ਸ਼ੱਕ ਵੀ ਲਿਆ ਕਰੋ, ਜਿੱਦਾਂ ਰੱਖ ਕੇ ਜਾਂਦੇ ਉੱਦਾਂ ਹੀ ਵਾਪਸ ਲਿਜਾਣਾ ਪੈਂਦਾ। ਅਤੇ ਮੈਨੂੰ ਅਜੇ ਵੀ ਕਈ ਵਾਰ ਉਹਨਾਂ ਦਾ ਉਹ ਬਚਨ ਯਾਦ ਆਉਂਦਾ, ਉੱਦਾਂ ਮੇਰੇ ਨਾਲ ਉਹ ਹਾਸਾ ਖੇਡਾ ਕਰ ਲੈਂਦੇ, ਮਜ਼ਾਕ ਸ਼ਜਾਕ ਵੀ ਕਰ ਦੇਣਾ ਉਹਨਾਂ ਨੇ ਕਈ ਵਾਰਾਂ, ਪਰ ਲੇਕਿਨ ਉਹਨਾਂ ਦਾ ਜਿਹੜਾ ਅਮੋਲਕ ਬਚਨ ਉਹ ਵੀ ਯਾਦ ਹੈ। ਉਹਨਾਂ ਨੇ ਕਹਿਣਾ ਮਿੱਤਰਾ ਤੇਰਾ ਪ੍ਰਸ਼ਾਦਾ ਛਕੀਏ ਜਾਂ ਉਹਨੂੰ ਛਕੀਏ, ਭਾਵ ਪ੍ਰਸ਼ਾਦਾ ਵੀ ਛਕਣ ਲਈ ਟਾਈਮ ਨਹੀਂ ਕੱਢਣਾ। ਰੱਬ ਦੀ ਇਬਾਦਤ ਚੋਂ, ਰੱਬ ਦੀ ਬੰਦਗੀ ਚੋਂ ਜੇ ਪ੍ਰਸ਼ਾਦਾ ਵੀ ਛਕਣ ਲੱਗ ਪਏ ਤੇ ਸਮਾਂ ਨਿਕਲ ਜਾਣਾ ਹੈ। ਤੇ ਆਪਾਂ ਤੇ ਪਤਾ ਹੀ ਨਹੀਂ, ਸਾਰਾ ਸਾਰਾ ਦਿਨ ਗੱਲਾਂ ਕਰਦੇ ਰਹਿੰਦੇ, ਸਾਰਾ ਸਾਰਾ ਦਿਨ ਲੰਘਾ ਦਿੰਦੇ ਹਾਂ, ਤੇ ਉਦਾਂ ਜੀ ਆਪਾਂ ਸੰਤ ਹਾਂ, ਉਦਾਂ ਜੀ ਆਪਾਂ ਸਿੱਖ ਹਾਂ, ਉਦਾਂ ਜੀ ਆਪਾਂ ਸਿੰਘ ਹਾਂ। ਸਿੱਖ ਸਿੰਘ ਸੰਤ ਸਾਧੂ ਮਹਾਂਪੁਰਸ਼ ਤਤ ਬੇਤਾ ਬਣਨਾ ਕੋਈ ਗੱਲਾਂ ਬਾਤਾਂ ਦਾ ਖੇਡ ਨਹੀਂ ਹੈ। ਜੇ ਸਾਧੂ ਬਣਨਾ ਤੇ ਫਿਰ ਇਹ ਵੀ ਨੋਟ ਕਰਨਾ ਪਏਗਾ ਵੀ ਜਿਹੜਾ ਸਮਾਂ ਰੋਟੀ ਖਾਂਦਿਆਂ ਗਵਾਉਣਾ, ਜੇ ਉਹ ਬੰਦਗੀ ਕਰਦਿਆਂ ਲੰਘੇ ਤੇ ਸਫਲ ਆਇਆ, ਬੰਦਗੀ ਕਰਦਿਆਂ। ਤੇ ਮੈਂ ਖੁਦ ਆਪਣੇ ਅੱਖੀਂ ਤੱਕਿਆ
ਨੌਜਵਾਨ ਬੱਚੀਆਂ ਨੇ ਆਸ ਪਾਸ ਦੇ ਲੋਕਾਂ ਨੇ ਉਹਦੇ ਕੋਲ ਜਾਣਾ ਦਰਸ਼ਨਾਂ ਵਾਸਤੇ। ਲੋਕ ਵਹਿਮਾਂ ਵਿਚਾਰਾਂ ਦੇ ਭਰੇ ਪਏ ਨੇ, ਕਿਸੇ ਨੇ ਪੇੜਾ ਲੈ ਕੇ ਚੱਲ ਜਾਣਾ, ਮੱਝ ਨਹੀਂ ਮਿਲਦੀ, ਕਿਸੇ ਨੇ ਕੁਝ ਲੈ ਕੇ ਚੱਲ ਜਾਣਾ, ਉਹ ਨਹੀਂ ਹੁੰਦਾ, ਜੇ ਨਹੀਂ ਹੁੰਦਾ। ਅਤੇ ਮੈਂ ਖੁਦ ਉਹਨਾਂ ਦੇ ਕੋਲ ਲੰਮਾ ਲੰਮਾ ਸਮਾਂ ਬਹਿ ਕੇ ਇਹ ਵਿਚਾਰ ਨੂੰ ਸੁਣਦਾ ਰਿਹਾ, ਵੇਖਦਾ ਰਿਹਾ। ਉਹਨਾਂ ਨੇ ਇੱਕੋ ਹੀ ਬਾਤ ਕਹਿਣੀ, ਉਹ ਭਲਿਆ ਗੁਰੂ ਨਾਨਕ ਦੇ ਦਰ 'ਤੇ ਜਾ, ਉਹ ਮੇਰੇ ਮਗਰਲੇ ਬੰਨੇ ਰਹਿੰਦਾ। ਜਿੱਥੇ ਉਹਦੀ ਕੁਟੀਆ ਸੀ ਉਹਦੇ ਮਗਰਲੇ ਬੰਨੇ ਨਾਗੀ ਜਾਣਾ ਗੁਰਦੁਆਰਾ ਹੈ। ਉਹਨਾਂ ਨੇ ਕਹਿਣਾ, ਉਹ ਭਲਿਆ ਗੁਰੂ ਨਾਨਕ ਦੇ ਦਰ 'ਤੇ ਜਾ, ਅਤੇ ਨਾਲ ਉਹਨਾਂ ਨੇ ਕਹਿ ਦੇਣਾ, ਆਹ ਵੇਖੋ ਆ ਬੈਠਾ ਵਹਿੰਦੇ ਜੇ ਨਾ, ਆਹ ਮੇਰੀ ਰੋਟੀ 'ਤੇ ਇਹ ਲੈ ਕੇ ਆਉਂਦਾ, ਮੈਂ ਤੁਹਾਨੂੰ ਕੀ ਦੇ ਸਕਦਾ। ਉਹਨਾਂ ਨੇ ਕਹਿਣਾ, ਮੇਰੀ ਰੋਟੀ 'ਤੇ ਆਹ ਲੈ ਕੇ ਆਉਂਦਾ ਹੈ, ਮੈਂ ਇਹਦਾ ਲਿਆਂਦਾ ਜਿਹੜਾ ਭੋਜਨ, ਮੈਂ ਇਹਦਾ ਦਿੱਤਾ ਲਿਆਂਦਾ ਛਕਦਾ, ਮੈਂ ਤੁਹਾਨੂੰ ਕੀ ਦੇ ਸਕਦਾ। ਕੋਲ ਸਭ ਕੁਛ ਸੀ, ਪਰ ਲੇਕਿਨ ਇਹ ਉਹਨਾਂ ਦੀ ਰਸਨਾ ਦਾ ਇੱਕ ਗੁਣ ਸੀ ਵੀ ਗੁਰੂ ਨਾਲ ਜੁੜੋ, ਬੰਦਿਆਂ ਨਾਲ ਨਹੀਂ ਜੁੜੀਦਾ ਇਹਦਾ, ਬੰਦਿਆਂ ਨਾਲ ਨਹੀਂ ਜੁੜੀਦਾ ਇਹਦਾ। ਅਤੇ ਗੁਰਮੁਖੋ, ਬੇਅੰਤ ਮਾਇਆ ਉਸ ਮਹਾਂਪੁਰਸ਼ ਨੂੰ ਮੈਂ ਚੜ੍ਹਦੀ ਵੇਖੀ ਆਪਣੇ ਅੱਖੀਂ। ਕੋਈ ਪਤਾ ਨਹੀਂ ਸੀ ਵੀ ਕਿੰਨੇ ਕੁ ਉਹਦੇ ਸਿੱਖ ਸੇਵਕ ਸ਼ਰਧਾਲੂ ਜੁੜੇ ਹੋਏ ਸਨ, ਪਰ ਉਹਨੇ ਆਪਣੀ ਜ਼ਿੰਦਗੀ ਦਾ ਆਖਰੀ ਸਾਹ ਉਸੇ ਕੁਟੀਆ 'ਚ ਲਿਆ। ਉਹਨੇ ਨਹੀਂ ਕੋਠੀ ਪਾਈ, ਨਹੀਂ ਮਾਇਆ ਇਕੱਠੀ ਕੀਤੀ। ਬਾਅਦ ਵਿੱਚ ਬੇਸ਼ੱਕ ਸੰਗਤ ਦੀ ਚੜ੍ਹਾਈ ਹੋਈ, ਮਾਇਆ ਉਹਦੀ ਕੁਟੀਆ 'ਚੋਂ ਨਿਕਲੀ, ਬਾਅਦ 'ਚ ਉਹਦੀ ਪਰਿਵਾਰ ਦਾ ਕੋਈ ਮੈਂਬਰ ਲੈ ਗਿਆ, ਉਹ ਗੱਲ ਵੱਖਰੀ, ਖਸਮਾਂ ਨੂੰ ਖਾਧੀ ਕੜੀ ਕੋਈ ਲੈ ਗਿਆ, ਉਹਨਾਂ ਨੂੰ ਕੀ ਲੱਗੇ ਇਸ ਬਾਤ ਨਾਲ। ਪਰ ਆਪਣਾ ਜੀਵਨ ਉਸ ਮਹਾਂਪੁਰਸ਼ ਨੇ ਸਾਰੀ ਜ਼ਿੰਦਗੀ, ਉਸ ਇੱਕ ਨਿੱਕਾ ਜਿਹਾ ਕਮਰਾ ਅਜੇ ਵੀ ਹੈਗਾ ਹੈ, ਜਦੋਂ ਦਾ ਬਾਬਾ ਉਹ ਚੜ੍ਹਾਈ ਕਰ ਗਿਆ ਅਜੇ ਵੀ ਹੈਗਾ ਹੈ, ਪਰ ਉਸ ਨਿੱਕੇ ਜਿਹੇ ਕਮਰੇ 'ਚ ਆਖਰੀ ਸਾਹ ਲਿਆ। ਇਹਨੂੰ ਗੁਰੂ ਨਾਨਕ ਕਹਿੰਦੇ, ਐਸੇ ਜੋਗੀ ਹੁੰਦੇ ਨੇ। ਗੁਰਦੇਵ ਨੇ ਵੀ ਸਮਝਾਇਆ ਸਿੱਧਾ ਨੂੰ, ਸਿੱਧੋ ਇਕੱਲੇ ਬਾਹਰਲੇ ਕੰਨ ਪੜਾ ਲੈਣੇ, ਇਕੱਲਾ ਬਾਹਰ ਭੰਗਵਾਂ ਕੱਪੜਾ ਪਾ ਲੈਣਾ, ਇਕੱਲਾ ਬਾਹਰ ਧੋਤੀ ਲੰਗੋਟ ਬੰਨ ਲੈਣਾ, ਇਕੱਲਾ ਬਾਹਰ ਸੱਪ ਮੋਢੇ 'ਤੇ ਚੱਕ ਕੇ ਪਿੰਡਾਂ 'ਚ ਗੇੜੇ ਦੇਣੇ, ਅਤੇ ਦਿਨੇ ਲੋਕਾਂ ਦਾ ਸਰਵੇ ਕਰ ਲੈਣਾ ਅਤੇ ਰਾਤ ਨੂੰ ਲੁੱਟ ਲੈਣਾ, ਇਹਨੂੰ ਜੋਗੀ ਨਹੀਂ ਕਹਿੰਦੇ। ਜੋਗੀ ਕਿਹਨੂੰ ਕਹਿੰਦੇ ਨੇ? ਸੰਤੋਖ ਸ਼ਰਮ, ਜਿਹਨੇ ਇੱਕ ਮੁੰਦਰਾ ਸੰਤੋਖ ਦੀ ਪਾਈ ਹੋਈ ਹੈ, ਇੱਕ ਮੁੰਦਰਾ ਸ਼ਰਮ ਦੀ ਪਾਈ ਹੋਈ ਹੈ। ਉਹ ਸ਼ਰਮ ਅਤੇ ਸੰਤੋਖ ਦੀ ਮੁੰਦਰਾ ਇੱਦਾਂ ਕੰਨਾਂ 'ਚ ਨਹੀਂ ਪੈਣੀ। ਆਹ ਜਿਹੜੇ ਕੰਨ ਨੇ ਨਾ ਬਾਹਰ ਦੇਖ ਰਹੇ, ਇਹ ਜਿਹੜੀਆਂ ਦੋ ਮੁੰਦਰਾਂ ਦਾ ਗੱਲ ਵਚਨ ਕੀਤਾ ਗੁਰੂ ਨਾਨਕ ਸਾਹਿਬ ਨੇ, ਇਹ ਇੱਥੇ ਨਹੀਂ ਪੈਣੀਆਂ, ਇਹ ਪੈਣੀਆਂ ਨੇ ਇੱਥੇ ਹਿਰਦੇ 'ਚ। ਗੁਰਦੇਵ ਕਹਿੰਦੇ, ਮੁੰਦਰਾ ਅਸੀਂ ਪਾਈਆਂ ਦੋਨੋਂ ਹੀ ਨੇ ਸਿੱਧੋ, ਅਸੀਂ ਤੁਹਾਡੀ ਗੱਲ ਦੇ ਉੱਤੇ ਇਹ ਗੋਸ਼ਟ ਕਰਦੇ ਹਾਂ ਵੀ ਅਸੀਂ ਇੱਕ ਮੁੰਦਰਾ ਦਾ ਜ਼ਿਕਰ ਨਹੀਂ ਕੀਤਾ, ਅਸੀਂ ਦੋ ਮੁੰਦਰਾਂ ਦਾ ਜ਼ਿਕਰ ਕਰਦੇ ਹਾਂ। ਇੱਕ ਮੁੰਦਰਾ ਸਾਡੀ ਹੈ ਸੰਤੋਖ ਦੀ, ਦੂਸਰੀ ਮੁੰਦਰਾ ਹੈ ਸਾਡੀ ਸ਼ਰਮ ਦੀ। ਇਹ ਦੋਵੇਂ ਮੁੰਦਰਾ ਅਸੀਂ ਪਾਈਆਂ ਨੇ ਆਪਣਾ ਕੰਨ ਹਿਰਦਾ ਵਿੰਨ ਕਰਕੇ। ਅੱਗੇ ਕਹਿੰਦੇ ਨੇ, ਪੱਤ ਝੋਲੀ, ਜੇ ਸਾਡੇ ਕੋਲ ਸ਼ਰਮ ਹੈ, ਸੰਤੋਖ ਹੈ, ਤੇ ਫਿਰ ਪੱਤ ਵੀ ਹੈ। ਪੱਤ ਭਾਵ ਠੂਠਾ, ਪੱਤ ਭਾਵ ਪੱਤਰ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇ ਮੁੰਦਰਾਂ ਪਾਈਆਂ ਨੇ ਤੁਸਾਂ ਤੇ ਹੱਥ 'ਚ ਠੂਠਾ ਫੜਿਆ ਨਾ। ਇਸੇ ਤਰ੍ਹਾਂ ਗੁਰਦੇਵ ਕਹਿੰਦੇ, ਜੇ ਅਸੀਂ ਹਿਰਦੇ ਵਿੱਚ ਦੋ ਮੁੰਦਰਾਂ ਪਾਈਆਂ ਨੇ ਤੇ ਫਿਰ ਅਸੀਂ ਪੱਤ ਇੱਜ਼ਤ ਵਾਲੀ ਆਪਣੇ ਗਲ ਵਿੱਚ ਝੋਲੀ ਪਹਿਨੀ ਹੋਈ ਹੈ। ਪੱਤ ਪੱਤਰ, ਪੱਤ ਠੂਠਾ, ਅਸੀਂ ਪੱਤ ਰੂਪੀ ਜਿਹੜੀ ਝੋਲੀ ਹੈ ਉਹ ਪਹਿਨੀ ਹੋਈ ਹੈ। ਤੇ ਤੁਸੀਂ ਧਿਆਨ ਲਾਉਂਦੇ ਜੇ ਰੋਟੀਆਂ ਦਾ, ਤੁਸੀਂ ਧਿਆਨ ਲਾਉਂਦੇ ਜੇ ਠੱਗੀਆਂ ਦਾ, ਤੁਸੀਂ ਧਿਆਨ ਲਾਉਂਦੇ ਜੇ ਛਲਾਂ ਤੇ ਫਰੇਬਾਂ ਦਾ, ਤੁਸੀਂ ਧਿਆਨ ਲਾਉਂਦੇ ਜੇ ਕੋਈ ਆਏ ਹੋਏ ਮਹਾਂਪੁਰਸ਼ ਨੂੰ ਤੰਗ ਪਰੇਸ਼ਾਨ ਕਰਨ ਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਤੁਸੀਂ ਧਿਆਨ ਲਾਉਂਦੇ ਜੇ ਸਵਾਹ ਮਲਣ ਦਾ, ਪਰ ਅਸੀਂ ਇਹ ਧਿਆਨ ਨਹੀਂ ਚਲਾਉਂਦੇ, ਅਸੀਂ ਨਹੀਂ ਜੇ ਧਿਆਨ ਲਾਉਂਦੇ, ਅਸੀਂ ਨਹੀਂ ਜੇ ਸਵਾਹ ਮਲਦੇ। ਜਿਹੜੀ ਗੋਹੇ ਦੀ ਹੋਵੇ, ਚਾਹੇ ਮੱਝ ਦਾ ਹੋਵੇ, ਚਾਹੇ ਗਾਂ ਦਾ ਹੋਵੇ, ਚਾਹੇ ਘੋੜੇ ਦੀ ਲਿੱਦ ਦਾ ਹੋਵੇ, ਹੈ ਤੇ ਸੜ ਕੇ ਸਵਾਹ ਬਣਿਆ ਨਾ, ਗੋਹਾ ਹੀ, ਗੰਦਗੀ ਕੂੜਾ ਕਰਕਟੀ। ਗੁਰਦੇਵ ਕਹਿੰਦੇ, ਮੈਂ ਗੋਹੇ ਦੀ ਬਣੀ ਸਵਾਹ ਨੂੰ ਕੱਪੜੇ ਛਾਣ ਕਰਕੇ ਸਰੀਰ ਤੇ ਨਹੀਂ ਮਲਦਾ, ਮੈਂ ਸਵਾਹ ਮਲਦਾ ਧਿਆਨ ਕੀ ਕਰਹਿ ਵਿਭੂਤ। ਸਵਾਹ ਮੈਂ ਵੀ ਮਲੀ ਹੋਈ ਜੇ, ਸਿੱਧ ਕਹਿਣ ਲੱਗੇ ਨਾ, ਤੁਸੀਂ ਨਹੀਂ ਮਲੀ ਹੋਈ, ਝੂਠ ਮਾਰਦੇ ਜੇ ਤੁਸੀਂ। ਨਾਨਕ ਤਬਾ ਜੀ, ਤੁਸੀਂ ਝੂਠ ਬੋਲਦੇ ਜੇ, ਸਰੀਰ ਤੁਹਾਡਾ ਨਹਾਤਾ ਧੋਤਾ ਹੈ, ਸਾਫ਼ ਸੁਥਰਾ ਹੈ, ਤੁਸੀਂ ਕਹਿੰਦੇ ਮੈਂ ਸਵਾਹ ਮਲੀ ਹੋਈ ਹੈ। ਗੁਰਦੇਵ ਕਹਿੰਦੇ, ਮੈਂ ਚੁੱਲ੍ਹਿਆਂ ਵਾਲੀ ਨਹੀਂ ਮਲੀ, ਮੈਂ ਨਿਰੰਕਾਰ ਦੇ ਧਿਆਨ ਵਾਲੀ ਸਵਾਹ ਮਲੀ ਹੋਈ ਹੈ।
ਬਾਹਰੀ ਤੌਰ 'ਤੇ ਤੁਸੀਂ ਦੇਖਣਾ ਹੁਣ ਹਟ ਗਏ ਨੇ, ਕਿਉਂ ਜਿਵੇਂ ਸਮਾਂ ਬਦਲਿਆ ਉਵੇਂ ਜੋਗੀ ਵੀ ਬਦਲ ਗਏ, ਹੁਣ ਹਟ ਗਏ ਨੇ। ਪਹਿਲਾਂ ਜੋਗੀ ਤਨ 'ਤੇ ਸਵਾਹ ਮਲ ਕੇ ਰੱਖਿਆ ਕਰਦੇ ਸਨ। ਗੁਰਦੇਵ ਕਹਿੰਦੇ ਸਵਾਹ ਮੈਂ ਵੀ ਮਲੀ ਹੈ, ਮੁੰਦਰਾਂ ਮੈਂ ਵੀ ਪਾਈਆਂ ਨੇ, ਝੋਲੀ ਗਲ 'ਚ ਮੰਗਣ ਵਾਲੀ ਮੈਂ ਵੀ ਪਾਈ ਹੋਈ ਹੈ, ਪਰ ਮੈਂ ਪੱਤ ਮੰਗਣ ਵਾਲੀ ਝੋਲੀ ਪਾਈ ਹੈ ਅਤੇ ਪਰਮੇਸ਼ੁਰ ਵਾਹਿਗੁਰੂ ਦੇ ਧਿਆਨ ਦੀ ਸਵਾਹ ਮਲੀ ਹੋਈ ਹੈ ਆਪਣੇ ਤਨ 'ਤੇ। ਜੇ ਉਹਦੇ ਤਨ ਦੀ ਸਵਾਹ ਮਲੀ ਹੋਈ ਹੈ ਤੇ ਗੁਰੂ ਕੇ ਸਿੱਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਕੁੱਲ ਜਹਾਨ 'ਚ ਡੰਕਾ ਗੂੰਜਿਆ। ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਪੰਗਤੀ ਨੂੰ ਸਾਨੂੰ ਸਮਝਾਇਆ, ਗੁਰੂ ਕੇ ਸਿੱਖਾ ਬਾਹਰੀ ਤੌਰ 'ਤੇ ਤੂੰ ਲੱਖ ਯਤਨ ਕਰ, ਲੱਖ ਡਰਾਮੇ ਕਰ, ਲੱਖ ਛਲ ਫਰੇਬ ਕਰ, ਯਾਦ ਰੱਖ ਲੇਖਾ ਦੇਣਾ ਪੈਣਾ ਹੈ, ਲੇਖਾ ਦੇਣਾ ਪੈਣਾ। ਕਈ ਵਾਰ ਬੁਰਾ ਨਾ ਮਨਾਉਂਦਾ, ਮੈਂ ਜਿਵੇਂ ਅੱਗੇ ਬਾਤ ਕਹਿ ਦਿੱਤੀ ਨਾ ਵੀ ਗ੍ਰੰਥੀ ਕੁੜੀ ਭਜਾ ਕੇ ਲੈ ਗਿਆ, ਕਦੇ ਮੰਦਰ ਦਾ ਪੁਜਾਰੀ ਕਿਸੇ ਦੀ ਕੁੜੀ ਲੈ ਗਿਆ, ਕਦੇ ਮੌਲਵੀ ਲੈ ਗਿਆ, ਕਦੇ ਪਾਦਰੀ ਲੈ ਗਿਆ। ਧਾਰਮਿਕ ਪੱਖ ਦੇ ਬੰਦੇ ਗੁਣਾਗਾਰ ਐਸੇ ਹੁੰਦੇ ਨੇ, ਹੈਗੇ ਨੇ, ਕਰਦੇ ਨੇ, ਕਰ ਰਹੇ ਨੇ। ਪਰ ਭਾਵ ਮੇਰੇ ਕਹਿਣ ਦਾ ਭਾਵ ਇਹ ਨਹੀਂ ਵੀ ਕੋਈ ਤੁਹਾਨੂੰ ਗੱਲ ਸੁਣਾ ਕੇ ਕੋਈ ਦਿਲ ਦਿਖਾਉਣ ਦੀ ਹੈ। ਮੇਰੇ ਕਹਿਣ ਦਾ ਭਾਵ ਹੈ, ਗੁਰੂ ਨਾਨਕ ਕਹਿੰਦਾ ਹੈ ਜੇ ਧਾਰਮਿਕ ਬਾਣਾ ਪਹਿਨੇ ਆ ਤੇ ਬਾਹਰਲਾ ਭਾਵੇਂ ਨਾ ਵੀ ਪਹਿਣ ਅੰਦਰਲਾ ਪਹਿਣ। ਮੈਂ ਇਸੇ ਕਰਕੇ ਕਈ ਵਾਰ ਬੇਨਤੀ ਕਰਦਾ ਹੁੰਦਾ, ਗੁਰਮੁਖੋ ਕਥਾ ਇੱਥੇ ਬੈਠ ਕੇ ਕਰ ਰਹੇ ਹਾਂ, ਤੁਹਾਡੇ ਦਿਲ 'ਚ ਸਤਿਕਾਰ ਹੈ ਵੀ ਗਿਆਨੀ ਜੀ ਵੀ ਸਾਡੇ ਨਾਲ ਵੀ ਚੰਗਾ ਬਿਹੇਵੀਅਰ ਕਰਦੇ ਨੇ, ਸੇਵਾ ਵੀ ਕਰਦੇ ਨੇ ਸਾਰਾ। ਪਰ ਗੁਰਮੁਖੋ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕੋਈ ਮੈਨੂੰ ਕੋਈ ਸਰਟੀਫਿਕੇਟ ਮਿਲਿਆ ਹੋਇਆ ਇਸ ਕੰਮ ਦਾ। ਪਤਾ ਨਹੀਂ ਕਦੋਂ ਪੈਰ ਤਿਲਕ ਜਾਣਾ, ਕਿੱਥੇ ਤਿਲਕ ਜਾਣਾ, ਪਤਾ ਨਹੀਂ ਕਦੋਂ ਬੰਦੇ ਦਾ ਪੈਰ ਜਿਵੇਂ ਚਿੱਕੜ 'ਚ ਸਲਿੱਪ ਹੁੰਦਾ ਨਾ, ਇਵੇਂ ਸੰਸਾਰ ਇੱਕ ਚਿੱਕੜ ਹੈ, ਬੰਦੇ ਦਾ ਪਤਾ ਹੀ ਕੋਈ ਨਹੀਂ ਕਦੋਂ ਤਿਲਕ ਜਾਣਾ। ਇਸੇ ਕਰਕੇ ਤੁਹਾਡੇ ਚਰਨਾਂ 'ਚ ਸਿਰ ਰੱਖ ਕੇ ਅਰਦਾਸ ਕਰੀਦੀ ਹੈ, ਗੁਰੂ ਕੇ ਸਿੱਖੋ, ਗੁਰੂ ਕੀ ਸੰਗਤ। ਕਦੇ ਸਾਡੇ ਵਾਸਤੇ ਵੀ ਇੱਕ ਅਰਦਾਸ ਕਰਿਆ ਕਰੋ, ਗੁਰੂ ਗ੍ਰੰਥ ਸਾਹਿਬ ਇਹਨਾਂ ਗਿਆਨੀਆਂ ਨੂੰ ਉੱਚਾ ਸੁੱਚਾ ਜੀਵਨ ਬਖਸ਼, ਇਹਨਾਂ ਗਿਆਨੀਆਂ ਨੂੰ ਭਾਉ ਭਗਤੀ ਬਖਸ਼। ਇਹ ਤੇਰੇ ਦਰ ਦੇ ਵਜ਼ੀਰ ਨੇ, ਤੇਰੇ ਦਰ ਦੇ ਕੂਕਰ ਨੇ, ਇਹਨਾਂ ਕੂਕਰਾਂ ਨੂੰ ਇੰਨੀ ਕੁ ਮਤ ਬਖਸ਼ ਵੀ ਕਦੇ ਤੇਰੇ ਦਰ 'ਤੇ ਬੈਠੇ ਹੋਏ ਐਸਾ ਕੋਈ ਪਾਪ ਗੁਨਾਹ ਨਾ ਕਰਨ ਜਿਹਦਾ ਕਰਕੇ ਤੇਰੇ ਦਰ ਦੀ ਹਾਨੀ ਹੋਵੇ, ਤੇਰੇ ਦਰ ਦਾ ਨਿਰਾਦਰ ਹੋਵੇ। ਇਸ ਕਰਕੇ ਤੁਹਾਡੇ ਚਰਨਾਂ 'ਚ ਕਹੀਦਾ ਵੀ ਸਾਡੀ ਵੀ ਅਰਦਾਸ ਕਰਿਆ ਕਰੋ, ਇਹ ਚਿੱਕੜ ਹੈ, ਤਿਲਕਣ ਦਾ ਪਤਾ ਕੋਈ ਨਹੀਂ ਕਦੋਂ ਤਿਲਕ ਜਾਣਾ। ਇਸ ਕਰਕੇ ਗੁਰਦੇਵ ਕਹਿੰਦੇ ਨੇ ਮੁੰਦਾ ਸੰਤੋਖ ਸਰਮ ਪੱਤ ਝੋਲੀ, ਧਿਆਨ ਕੀ ਕਰੇ ਬਭੂਤ। ਗੁਰਦੇਵ ਕਹਿੰਦੇ ਸਾਰੇ ਚਿੰਨ੍ਹ ਹੈਗੇ ਨੇ ਮੇਰੇ ਕੋਲੇ, ਜਿਹੜੇ ਜੋਗੀਆਂ ਦੇ ਚਿੰਨ੍ਹ ਬਾਹਰੀ ਨੇ ਨਾ ਉਹ ਸਾਰੇ ਚਿੰਨ੍ਹ ਮੇਰੇ ਕੋਲੇ ਹੈਗੇ ਨੇ, ਪਰ ਗੁਰਦੇਵ ਕਹਿੰਦੇ ਮੈਂ ਬਾਹਰੀ ਨਹੀਂ ਪਹਿਨੇ ਪਰ ਅੰਦਰੋਂ ਮੈਂ ਸਾਰਾ ਕੁਝ ਕੀਤਾ ਹੈ, ਅੰਦਰੋਂ ਸਭ ਕੁਝ ਕੀਤਾ ਹੈ। ਅੰਦਰ ਮੇਰੇ ਮੁੰਦਰਾਂ ਵੀ ਪਈਆਂ ਹੋਈਆਂ ਨੇ, ਉਹ ਸੰਤੋਖ ਅਤੇ ਸ਼ਰਮ ਦੀਆਂ ਨੇ। ਅੰਦਰ ਮੇਰੇ ਕੋਲੇ ਝੋਲੀ ਵੀ ਹੈ ਜਿਹੜੀ ਮੰਗਣਾ ਨਾ, ਜਦੋਂ ਆ ਗਾਜੀ ਸਿੰਘ ਜਾਂਦਾ ਹੈ ਤੁਹਾਡੇ ਕੋਲੇ ਘਰਾਂ ਦੇ ਵਿੱਚ ਗਜਾ ਕਰਨ ਵਾਸਤੇ, ਇਹ ਦੁੱਧ ਲੈਣ ਜਾਂਦਾ। ਚਲੋ ਕਈ ਨਗਰਾਂ 'ਚ ਕਈ ਗੁਰੂ ਘਰਾਂ ਦੇ ਗਾਜੀ ਜਿਹੜੇ ਨੇ ਉਹ ਪ੍ਰਸ਼ਾਦਾ ਵੀ ਨਾਲ ਗਰਾਉਂਦੇ ਨੇ, ਅਤੇ ਉਹ ਜਦੋਂ ਆਪ ਜੀ ਦੇ ਦਰ ਦੇ ਸਾਹਮਣੇ ਖਲੋ ਕੇ ਆਵਾਜ਼ ਦਿੰਦੇ ਨੇ ਭਾਈ ਸੇਵਾ, ਦੁੱਧ ਪ੍ਰਸ਼ਾਦਿਆਂ ਦੀ ਸੇਵਾ। ਅਤੇ ਜਦੋਂ ਤੁਸੀਂ ਪ੍ਰਸ਼ਾਦੇ ਲੈ ਕੇ ਘਰੋਂ ਆਉਂਦੇ ਜੇ, ਆਖਿਰਕਾਰ ਤੁਹਾਡੀ ਗੜੀ ਝੋਲੀ ਕਰਦਾ ਅਤੇ ਤੁਸੀਂ ਪ੍ਰਸ਼ਾਦਾ ਪਾਉਂਦੇ ਨੇ, ਸਾਈਕਲ ਦੀ ਕਾਠੀ 'ਤੇ ਤਾਂ ਰੱਖ ਹੀ ਨਹੀਂ ਦਿੰਦੇ ਤੁਸੀਂ। ਤੁਸੀਂ ਆਖਿਰਕਾਰ ਉਹ ਝੋਲੀ ਕਰਦਾ ਅੱਗੇ, ਤੁਹਾਡਾ ਭਾਂਡਾ ਕਰਦਾ ਆਪਣਾ, ਅਤੇ ਤਾਂ ਦੁੱਧ ਪਾਉਂਦੇ ਜੇ, ਤਾਂ ਪ੍ਰਸ਼ਾਦਾ ਪਾਉਂਦੇ ਜੇ। ਗੁਰਦੇਵ ਕਹਿੰਦੇ ਮੈਂ ਵੀ ਉਹ ਮੰਗਣ ਵਾਲੀ ਝੋਲੀ ਪਾਈ ਹੋਈ ਹੈ ਜਿਹੜੀ ਤੁਸੀਂ ਜੋਗੀਓ ਦਰ ਦਰ ਪਾ ਕੇ ਮੰਗਦੇ ਜੇ, ਪ੍ਰਸ਼ਾਦਾ ਪਾਣੀ ਆਦਿ ਪਾਈ ਮੈਂ ਵੀ ਹੋਈ ਹੈ, ਪਰ ਮੈਂ ਕਾਹਦੀ ਝੋਲੀ ਪਾਈ, ਮੈਂ ਪੱਤ ਇੱਜ਼ਤ ਦੀ ਝੋਲੀ ਪਾਈ ਹੋਈ ਹੈ, ਇੱਜ਼ਤ ਦਾ ਠੂਠਾ ਪਕੜਿਆ ਹੈ। ਅਤੇ ਜਿਹੜੀ ਸਵਾਹ ਹੈ ਉਹ ਮੇਰੀ ਧਿਆਨ ਦੀ ਸਵਾਹ ਹੈ, ਵਾਹਿਗੁਰੂ ਦੀ ਇਬਾਦਤ ਦੀ ਸਵਾਹ ਹੈ, ਮੈਂ ਨਿਰੰਕਾਰ ਨੂੰ ਯਾਦ ਕਰਨ ਦੀ ਸਵਾਹ ਮਿਲਦਾ, ਮੈਂ ਚੁੱਲ੍ਹਿਆਂ ਵਾਲੀ ਸਵਾਹ ਨਹੀਂ ਮਿਲਦਾ। ਇਹ ਗੁਰਦੇਵ ਨੇ ਸਾਨੂੰ ਇਸ 28 ਨੰਬਰ ਪੌੜੀ ਦੀ ਪਹਿਲੀ ਪੰਕਤੀ ਦੇ ਵਿੱਚ ਇੰਨੀਆਂ ਸੋਹਣੀਆਂ ਸੁੰਦਰ ਵਿਚਾਰਾਂ ਗੁਰਦੇਵ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਰਹਿੰਦੀ ਪੌੜੀ, ਰਹਿੰਦੀਆਂ ਪੰਕਤੀਆਂ ਦੀਆਂ ਵਿਚਾਰਾਂ ਆਪਾਂ ਅਗਲੇ ਦਿਨਾਂ 'ਚ ਸੁਣਦੇ ਰਵਾਂਗੇ, ਸਤਿਗੁਰੂ ਕਿਰਪਾ ਕਰਨ। ਪੰਕਤੀ ਇੱਕ ਹੀ ਹੈ, ਪਰ ਇੱਕ ਹੀ ਪੰਕਤੀ ਦੇਖੋ ਘੰਟੇ ਤੋਂ ਉੱਪਰ ਦਾ ਸਮਾਂ ਲੈ ਗਈ ਹੈ। ਅਜੇ ਇਹਨੂੰ ਆਪਾਂ ਵਿਚਾਰੀ ਜਾਈਏ ਤੇ ਸੱਤ ਵੀਰ ਸਿੰਘ ਮਰ ਜਾਣ ਤੇ ਸਾਤੀ ਵੀਰ ਸਿੰਘ ਜੰਮ ਕੇ ਇੱਥੇ ਕਥਾ ਕਰਨ,
ਤੇ ਇਸ ਇੱਕ ਪੰਕਤੀ ਦੀ ਤਾਂ ਵੀ ਕਥਾ ਪੂਰੀ ਨਹੀਂ ਹੋ ਸਕਦੀ। ਏਡੀ ਡੂੰਘੀ ਕਥਾ ਹੈ, ਪਰ ਇੰਨੇ ਡੂੰਘੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਇੰਨੀ ਸਾਡੇ ਵਿੱਚ ਤਰਨ ਦੀ ਹਿੰਮਤ ਨਹੀਂ, ਸਾਹ ਚੜ ਜਾਏਗਾ। ਇਸ ਕਰਕੇ ਜਿੰਨਾ ਕੁ ਤਰਿਆ ਜਾਂਦਾ ਹੈ ਓਨਾ ਕੁ ਯਤਨ ਕਰੀਏ। ਮਿਸ਼ਰੀ ਦੇ ਪਹਾੜ 'ਤੇ ਕੀੜੀ ਚੜ੍ਹੇ ਅਤੇ ਕੀੜੀ ਕਵੇ ਹੁਣ ਮੈਂ ਇਹਨੂੰ ਮਿਣ ਦੇਣਾ ਹੈ, ਨਾਪ ਦੇਣਾ ਹੈ, ਤੋਲ ਲੈਣਾ ਹੈ, ਮੈਂ ਇਹਦਾ ਅੰਤ ਪਾ ਦੇਣਾ ਹੈ, ਮੈਂ ਇਹਨੂੰ ਸਾਰੇ ਨੂੰ ਖਾ ਜਾਣਾ ਹੈ, ਅਤੇ ਕੀੜੀ ਦਾ ਭੁਲੇਖਾ ਹੈ, ਨਹੀਂ ਖਾ ਸਕਦੀ। ਕਿਣਕਾ ਖਾ ਲਏਗੀ, ਦੋ ਕਿਣਕੇ ਖਾ ਲਏਗੀ, ਡਲੀ ਖਾ ਜਾਏਗੀ। ਅਵਲ ਤਾਂ ਨਹੀਂ ਖਾਂਦੀ, ਡਲੀ ਵੀ ਨਹੀਂ ਖਾ ਸਕਦੀ, ਲੇਕਿਨ ਕੇਵਲ ਉਹ ਚੁਸਕ ਹੀ ਸਕਦੀ ਹੈ, ਪਰ ਪਹਾੜ ਦਾ ਅੰਤ ਨਹੀਂ ਪਾ ਸਕਦੀ। ਇਸੇ ਤਰ੍ਹਾਂ ਗੁਰੂ ਕੀ ਬਾਣੀ ਮਿਸ਼ਰੀ ਦਾ ਪਹਾੜ ਹੈ, ਅਸੀਂ ਕੀੜੀਆਂ ਹਾਂ, ਅਸੀਂ ਅੰਤ ਵਾਲੇ ਪਾਸੇ ਨਹੀਂ ਜਾਣਾ, ਅਸੀਂ ਤਾਂ ਇਹਦੇ ਵਿੱਚੋਂ ਸਵਾਦ ਲੈਣਾ ਹੈ, ਰਸ ਲੈਣਾ ਹੈ, ਰਹਿਮਤ ਲੈਣੀ ਹੈ, ਬਖਸ਼ਿਸ਼ ਲੈਣੀ ਹੈ, ਕਿਰਪਾ ਲੈਣੀ ਹੈ, ਤਾਂ ਕਿ ਸਾਡਾ ਜੀਵਨ ਸਫਲ ਹੋਵੇ। ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਹੁੰਦਾ ਸੰਤੋਖ ਸਰਮ ਪਤ ਝੋਲੇ ਧਿਆਨ ਕੀ ਕਰੈ ਬਪੋਤ, ਖੇਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾ ਮਾਤ ਪਿਤਾ।